ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਨਵੀਂ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ ਜੀ। ਉਹਦਾ ਨਾਮ ਜਿਹੜਾ ਵਾ ਆਪਾਂ ਕੁਝ ਵਿਚਾਰ ਰੱਖਿਆ ਵਾ। ਅੱਜ ਤੋਂ ਤਕਰੀਬਨ 2 ਸਾਲ ਪਹਿਲਾਂ ਆਪਾਂ ਇੱਕ ਸ਼ੁਰੂ ਕੀਤਾ ਸੀ ਮਾਈ ਆਬਜ਼ਰਵੇਸ਼ਨਸ ਕਰਕੇ। ਉਹਦਾ ਇੱਕ ਅੱਧਾ ਐਪੀਸੋਡ ਹੀ ਬਣਿਆ, ਬਾਅਦ 'ਚ ਉਹ ਬਣਾਇਆ ਨਹੀਂ ਕਦੇ। ਤੇ ਹੁਣ ਸੋਚਿਆ ਕਿ ਇਹ ਜਿਹੜੀ ਕੁਝ ਵਿਚਾਰ ਕਰਕੇ ਸੀਰੀਜ਼ ਆ ਜੀ, ਇਹ ਹਫ਼ਤਾਵਾਰੀ ਹੋਊਗੀ। ਕੋਸ਼ਿਸ਼ ਕਰਨੀ ਆ ਕਿ ਆਪਾਂ ਹਰ ਹਫ਼ਤੇ ਜਿਹੜੀ ਆ ਇੱਕ ਵੀਡੀਓ ਪਾਇਆ ਕਰੀਏ, ਜਿਹਦੇ ਅੰਦਰ ਆਪਾਂ ਸਿੱਖ ਪੰਥ ਦੇ ਵਿੱਚ ਕੀ ਹੋ ਰਿਹਾ ਜਾਂ ਫਿਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਖਾਸ ਕਰ ਕੀ ਹੋ ਰਿਹਾ ਵਾ। ਇਹ ਮੇਨ 2 ਮੁੱਦੇ ਹੋਇਆ ਕਰਨਗੇ ਆਪਣੇ ਕੋਲ। ਜੇ ਇਹਨਾਂ ਤੋਂ ਛੁੱਟ ਕੁਛ ਹੋਰ ਵੀ ਆਉਂਦਾ ਆਪਾਂ ਉਹਦੇ ਬਾਰੇ ਵੀ ਗੱਲ ਕਰ ਲਿਆ ਕਰਾਂਗੇ, ਪਰ ਮੇਨ ਆਪਣੇ ਇਹ ਦੋਨੇ ਮੁੱਦੇ ਹੋਇਆ ਕਰਨਗੇ। ਆਪਾਂ ਸਾਰੀਆਂ ਜਿਹੜੀਆਂ ਚੀਜ਼ਾਂ ਹੋਈਆਂ ਪੰਥ ਦੇ ਵਿੱਚ ਇੱਕ ਹਫ਼ਤੇ 'ਚ ਜਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ, ਉਹ ਆਪਾਂ ਸਾਰੀਆਂ ਤਾਂ ਨਹੀਂ ਕਰ ਸਕਦੇ ਡਿਸਕਸ, ਪਰ ਜਿਹੜੇ ਮੇਨ ਜੇ ਮੁੱਦੇ ਹੁੰਦੇ ਆ, ਕਿਸੇ ਨੇ ਕੋਈ ਬਿਆਨ ਦਿੱਤਾ ਜਾਂ ਕੋਈ ਘਟਨਾ ਵਾਪਰ ਗਈ ਜਾਂ ਕੋਈ ਨਵੀਂ ਚੀਜ਼ ਆਈ ਜਾਂ ਪੁਰਾਤਨ ਚੀਜ਼ਾਂ ਬਾਰੇ ਪਤਾ ਚੱਲਿਆ, ਆਪਾਂ ਕੋਸ਼ਿਸ਼ ਕਰਨੀ ਹੈ ਕਿ ਆਪਣੇ ਵਿਚਾਰ ਉਹਦੇ ਇਰਦ ਗਿਰਦ ਹੀ ਘੁੰਮਣ। ਆਪਾਂ ਇਹਨਾਂ ਪੁਆਇੰਟਾਂ 'ਤੇ ਗੱਲ ਕਰਨ ਜਾ ਰਹੇ ਹਾਂ ਜਿਹੜੇ ਤੁਹਾਨੂੰ ਦਿਖ ਰਹੇ ਆ। ਪਹਿਲੀ ਜਿਹੜੀ ਆਪਾਂ ਗੱਲ ਕਰਨੀ ਆ ਉਹ ਕਰਨੀ ਆ ਲਵ ਕੁਸ਼ ਬਾਰੇ। ਐਕਸ ਜਥੇਦਾਰ ਸੀਗੇ ਜਿਹੜੇ ਪਟਨਾ ਸਾਹਿਬ ਦੇ, ਉਹਨਾਂ ਦਾ ਬਿਆਨ ਆਇਆ। ਉਹ ਸ਼ਾਇਦ ਜਿਹੜੀ ਭੂਮੀ ਪੂਜਨ ਵਗੈਰਾ ਹੋਈ ਆ ਅਯੁੱਧਿਆ ਦੇ ਵਿੱਚ, ਸ਼ਾਇਦ ਉੱਥੇ ਸੀਗੇ ਉਹ। ਉਹਨਾਂ ਦਾ ਬਿਆਨ ਆਇਆ, ਕਹਿੰਦੇ ਕਿ ਜਿਹੜੇ ਸਿੱਖ ਗੁਰੂ ਸੀਗੇ ਨਾ, ਜੇ ਉਹਨਾਂ ਦੀ ਬੈਕਗਰਾਊਂਡ ਦੇਖੀਏ ਗੁਰੂ ਗੋਬਿੰਦ ਸਿੰਘ ਜੀ ਦੀ ਜਾਂ ਗੁਰੂ ਨਾਨਕ ਦੇਵ ਜੀ ਦੀ, ਉਹ ਰਾਮਚੰਦਰ ਜੀ ਦੇ ਪਰਿਵਾਰ ਨਾਲ ਜਾ ਕੇ ਜੁੜਦੀ ਹੈ ਲਵ ਤੇ ਕੁਸ਼ ਨਾਲ। ਇਸ ਨੂੰ ਲੈ ਕੇ ਬਹੁਤ ਲੋਕਾਂ ਨੇ ਹੰਗਾਮਾ ਕੀਤਾ। ਜਿਹੜੇ ਲੋਕ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਨੂੰ ਨਹੀਂ ਮੰਨਦੇ, ਕਿਉਂਕਿ ਘੁੰਮ ਫਿਰ ਕੇ ਜੇ ਤੁਸੀਂ ਇਹ ਗੱਲ ਪ੍ਰੂਵ ਕਰਨੀ ਹੈ ਤਾਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ 'ਤੇ ਆਉਣਾ ਹੀ ਪੈਣਾ ਵਾ। ਜਿਹੜੇ ਲੋਕ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਨੂੰ ਨਹੀਂ ਮੰਨਦੇ, ਉਹਨਾਂ ਨੇ ਫਿਰ ਕੀ ਕੀਤਾ ਕਿ ਗੁਰਬਾਣੀ ਨੂੰ ਭੰਡਣ ਦੇ ਲਈ, ਬਚਿੱਤਰ ਨਾਟਕ ਨੂੰ ਰੱਦ ਕਰਨ ਦੇ ਲਈ ਕਿਹਾ ਕਿ ਦੇਖੋ ਜੀ, ਤੁਸੀਂ ਜਥੇਦਾਰ ਨੂੰ ਬੁਰਾ ਕਿਉਂ ਕਹਿੰਦੇ ਆ? ਇਹ ਤਾਂ ਇੱਥੇ ਲਿਖਿਆ ਹੋਇਆ ਨਾ, ਤੁਸੀਂ ਇਹ ਮੰਨਦੇ ਆ ਤਾਂ ਤੁਹਾਨੂੰ ਬੁਰਾ ਕਿਉਂ ਲੱਗਿਆ? ਫਿਰ ਇਹੋ ਜਿਹੀ ਉਹਨਾਂ ਨੇ ਗੱਲਾਂ ਕੀਤੀਆਂ। ਇਹਦੇ ਵਿੱਚ ਧੁੰਦਾ ਵੀ ਸੀਗਾ, ਧੁੰਦੇ ਨੇ ਵੀ ਆਪਣੀ ਇੱਕ ਵੀਡੀਓ ਪਾਈ। ਹੋਰ ਕਈ ਸੀਗੇ ਲੋਕ ਜਿਨ੍ਹਾਂ ਨੇ ਗੁਰਬਾਣੀ ਪਾਠ ਤਰਪਣ ਦੇ ਸਕਰੀਨਸ਼ਾਟ ਲੈ ਕੇ ਪਾਏ ਕਿ ਦੇਖੋ ਜੀ ਇੱਥੇ ਜਿਹੜਾ ਵਾ ਇਹ ਐਂ ਲਿਖਿਆ ਹੋਇਆ, ਤੁਸੀਂ ਇਹਨਾਂ ਨੂੰ ਕਿਉਂ ਨਹੀਂ ਬੋਲਦੇ, ਤੁਸੀਂ ਇਹਦੇ ਪਿੱਛੇ ਕਿਉਂ ਪੈ ਗਏ? ਇਹਨੇ ਤਾਂ ਉਹੀ ਬੋਲਿਆ ਜਿਹੜਾ ਲਿਖਿਆ ਹੋਇਆ ਸੀਗਾ। ਫਿਰ ਮੋਦੀ ਦਾ ਵੀ ਬਿਆਨ ਆਇਆ। ਮੋਦੀ ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਰਾਮਾਇਣ ਲਿਖੀ ਆ। ਦੇਖੋ ਜਿਹੜੀਆਂ ਇਹ ਗੱਲਾਂ ਨਾ, ਇਹ ਲਿੰਕ ਹੋ ਰਹੀਆਂ ਵਾ ਕਿ ਅਲੱਗ-ਅਲੱਗ ਸ਼ਖਸੀਅਤਾਂ ਸੇਮ ਤਰ੍ਹਾਂ ਦੇ ਬਿਆਨ ਦੇਣ ਲੱਗੀਆਂ ਤਾਂ ਕਿ ਜਿਹੜੇ ਸਿੱਖ ਆ ਉਹਨਾਂ ਨੂੰ ਹਿੰਦੂ ਸਾਬਿਤ ਕੀਤਾ ਜਾ ਸਕੇ। ਹੁਣ ਇਹ ਗੱਲ ਸਹੀ ਆ ਕਿ ਜਿਹੜੇ ਗੁਰੂ ਨਾਨਕ ਦੇਵ ਜੀ ਸੀ, ਬੇਦੀ ਵੰਸ਼ ਸੀਗਾ ਜਿਹੜਾ, ਜਾਂ ਫਿਰ ਸੋਢ ਵੰਸ਼ ਸੀਗਾ, ਇਹ ਗੱਲ ਦਰੁਸਤ ਆ ਕਿ ਇਹ ਰਾਮਚੰਦਰ ਜੀ ਦੇ ਜਿਹੜੇ ਪੁੱਤਰ ਸੀ ਉੱਥੋਂ ਹੀ ਆਇਆ। ਇਹ 'ਚ ਕੋਈ ਵੀ 2 ਧਾਰਾਵਾਂ ਨਹੀਂ ਹੋਣੀਆਂ ਚਾਹੀਦੀਆਂ। ਪਰ ਇੱਥੇ ਮੈਂ 2 ਪੁਆਇੰਟ ਰੱਖਣੇ ਚਾਹਣਾ। ਪਹਿਲਾ ਇਹ ਕਿ ਜੇ ਤੁਸੀਂ ਸੱਚ ਵੀ ਬੋਲਣਾ ਨਾ, ਤੁਸੀਂ ਉਹ ਕਿਹੜੇ ਵਾਤਾਵਰਨ ਦੇ ਵਿੱਚ ਬੋਲ ਰਹੇ ਆ, ਕੀ ਮਾਹੌਲ ਆ, ਕੀ ਪਲੇਸ ਆ, ਉਹਨੂੰ ਦੇਖ ਕੇ ਤੁਸੀਂ ਕੁਝ ਸੱਚ ਬੋਲ ਸਕਦੇ ਆ। ਕਿਉਂਕਿ ਜੇ ਤੁਸੀਂ ਸੱਚ ਵੀ ਬੋਲਿਆ ਤਾਂ ਤੁਹਾਡਾ ਜਿਹੜਾ ਬਿਆਨ ਆ ਉਹ ਇੱਕ ਗਲਤ ਤਰੀਕੇ ਨਾਲ ਪੇਸ਼ ਹੁੰਦਾ ਵਾ। ਦੇਖੋ, ਜੇ ਆਪਾਂ ਹੁਣ ਕਥਾ ਕਰਦੇ ਹਾਂ, ਬਚਿੱਤਰ ਨਾਟਕ ਦੀ ਕਥਾ ਕੀਤੀ ਹੋਈ ਆ, ਪਿੰਡਰਾਂ ਵਾਲੇ ਸੰਤਾਂ ਨੇ ਵੀ ਕੀਤੀ ਹੋਈ ਆ, ਤੇ ਉਹਨਾਂ ਨੇ ਵੀ ਲਵ ਕੁਸ਼ ਦੀ ਗੱਲ ਕੀਤੀ ਸੀਗੀ। ਜਦੋਂ ਤੁਸੀਂ ਗੱਲ ਕਰਦੇ ਆ ਨਾ ਕਥਾ ਦੀ, ਜਾਂ ਫਿਰ ਤੁਸੀਂ ਉਂਝ ਇਤਿਹਾਸ ਦੀ ਗੱਲ ਕਰਦੇ ਆ, ਉਦੋਂ ਇਹ ਗੱਲਾਂ ਲੈ ਕੇ ਆਉਣੀਆਂ ਇਹ ਵਾਜਬ ਲੱਗਦੀਆਂ ਵਾ ਕਿ ਆਪਾਂ ਇੱਕ ਇਤਿਹਾਸਕ ਜਿਹੜੇ ਸਰੋਤ ਆ ਉਹਦੀ ਗੱਲ ਕਰਦੇ ਪਏ ਆ, ਜਾਂ ਫਿਰ ਜਿਹੜੀ ਬੰਸਾਵਲੀ ਕਿੱਥੋਂ ਤੁਰੀ ਆ, ਬੇਦੀ ਵੰਸ਼ ਕਿਵੇਂ ਹੋਣ ਦੇ ਵਿੱਚ ਆਇਆ, ਸੋਢ ਵੰਸ਼ ਕਿਵੇਂ ਹੋਣ ਦੇ ਵਿੱਚ ਆਇਆ, ਆਪਾਂ ਉਹਦੀ ਗੱਲ ਜੇ ਚਰਚਾ ਕਰ ਰਹੇ ਹਾਂ ਫਿਰ ਇਹ ਵਧੀਆ ਗੱਲ ਆ। ਜਥੇਦਾਰ ਦਾ ਬਿਆਨ ਦੇਣਾ ਉਹ ਵੀ ਉਦੋਂ ਜਦੋਂ ਉਹ ਮੰਦਿਰ ਦੀ ਗੱਲ ਕਰ ਰਹੇ ਆ, ਇਹ ਬਹੁਤ ਹੀ ਸ਼ਰਮਨਾਕ ਗੱਲ ਆ। ਇਹ ਤੋਂ ਸਿੱਧਾ ਇਹ ਪ੍ਰਭਾਵ ਪੈਂਦਾ ਵਾ ਕਿ ਜਿਹੜੇ ਸਿੱਖ ਆ ਉਹ ਹਿੰਦੂ ਆ। ਫਿਰ ਆਏ ਨਹੀਂ ਕਿ ਇੱਕ ਵਾਰੀ ਬਿਆਨ ਦੇ ਕੇ ਬਸ ਛੱਡਤਾ। ਫਿਰ ਇੱਕ ਹੋਰ ਵੀ ਇੰਟਰਵਿਊ ਦੇਖਣ ਨੂੰ ਮਿਲੀ ਜਥੇਦਾਰ ਇਕਬਾਲ ਸਿੰਘ ਦੀ। ਉਹਨਾਂ ਨੇ ਫਿਰ ਕੀ ਕੀਤਾ, ਜਿਹੜੇ ਸਪੀਕ ਸੀਗੇ ਉਹਨਾਂ 'ਚ ਕਿਹਾ ਕਿ ਦੇਖੋ ਜੀ ਇੱਥੇ ਰਾਮਾਇਣ ਲਿਖੀ ਹੋਈ ਹੈ, ਤੁਸੀਂ ਐਂ ਕਿਉਂ ਕਹਿੰਦੇ ਆ ਕਿ ਰਾਮਾਇਣ ਨਹੀਂ ਲਿਖੀ ਗੁਰੂ ਸਾਹਿਬ ਨੇ, ਉਹ 'ਤੇ ਵੀ ਆਪਾਂ ਆਉਣੇ ਆ। ਹੋਰ ਵੀ ਉਹਨੇ ਕਾਫੀ ਗੱਲਾਂ ਕੀਤੀਆਂ ਉਸ ਇੰਟਰਵਿਊ ਦੇ ਵਿੱਚ। ਪਰ ਸਿੱਖਾਂ ਦੇ ਮਨ ਦੇ ਵਿੱਚ ਤਾਂ ਸ਼ੰਕਾ ਪਾ ਗਿਆ ਨਾ ਬੰਦਾ ਉਹ, ਕਿ ਜਿਹੜੇ ਸਿੱਖ ਆ ਉਹ ਹਿੰਦੂ ਆ ਇੱਕ ਤਰ੍ਹਾਂ ਨਾਲ। ਜੇ ਤੁਸੀਂ ਕੁਝ ਸੱਚ ਬੋਲਣਾ, ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ, ਜੇ ਤੁਸੀਂ ਕੋਈ ਸੱਚ ਬੋਲਣਾ, ਉਹ ਕਿਸ ਜਗ੍ਹਾ 'ਤੇ ਬੋਲਦੇ ਪਏ ਆ ਅਤੇ ਕਿਵੇਂ ਬੋਲਦੇ ਪਏ ਆ ਅਤੇ ਮਾਹੌਲ ਕੀ ਆ।
ਇਹਨੂੰ ਦੇਖ ਕੇ ਜੇ ਤੁਸੀਂ ਸੱਚ ਬੋਲਦੇ ਆ ਨਾ ਫਿਰ ਉਹਦੀ ਵੈਲਿਊ ਬਹੁਤ ਜ਼ਿਆਦਾ ਵੱਧ ਜਾਂਦੀ ਆ। ਜਿਹੜੀ ਚੀਜ਼ ਦਾ ਕੋਈ ਲਿੰਕ ਹੀ ਨਹੀਂਗਾ ਜਿਸ ਜਗ੍ਹਾ ਤੇ ਖੜ ਕੇ ਤੁਸੀਂ ਬਿਆਨ ਦੇ ਰਹੇ ਆ ਉਸ ਚੀਜ਼ ਨਾਲ, ਉਹ ਸੱਚ ਦਾ ਫਿਰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਵਾ। ਹੁਣ ਅਯੁੱਧਿਆ ਦੇ ਵਿੱਚ ਜਾ ਕੇ ਇਹ ਗੱਲ ਕਰਨ ਦੀ ਕੀ ਲੋੜ ਸੀ ਕਿ ਭਾਈ ਸੋਢ ਬੰਸ ਬੇਦੀ ਬੰਸ ਜਿਹੜੇ ਆ ਉਹ ਰਾਮਚੰਦਰ ਜੀ ਦੇ ਤੁਰੇ ਆ? ਕੋਈ ਇਹਦਾ ਲਿੰਕ ਤਾਂ ਨਹੀਂ ਸੀਗਾ ਨਾ ਉੱਥੇ ਜਾ ਕੇ। ਜੇ ਮੰਨ ਲਓ ਕਿ ਤੁਹਾਨੂੰ ਸੱਦਿਆ ਵੀ ਗਿਆ, ਤੁਸੀਂ ਚਲੇ ਵੀ ਗਏ, ਇਹ ਵੀ ਮੁੱਦਾ ਉੱਠਿਆ ਸੀਗਾ ਕਿ ਭਾਈ ਜਿਹੜੇ ਤਖਤਾਂ ਦੇ ਜਥੇਦਾਰ ਆ ਹੋਰ ਆ ਉਹਨਾਂ ਨੂੰ ਸੱਦਿਆ ਜਾਵੇ। ਜੇ ਮੰਨ ਲਓ ਕਿ ਗਿਆਨੀ ਇਕਬਾਲ ਸਿੰਘ ਨੂੰ ਸੱਦ ਵੀ ਲਿਆ ਤੇ ਉਹ ਬੰਦਾ ਬਿਨਾਂ ਸੋਚੇ ਸਮਝੇ ਉੱਥੇ ਚਲਾ ਵੀ ਗਿਆ, ਉੱਥੇ ਜਾ ਕੇ ਉਹਨੂੰ ਇਹ ਬਿਆਨ ਦੇਣ ਦੀ ਕੀ ਲੋੜ ਸੀਗੀ? ਜਿਹੜੀ ਹੁਣ 10 ਗ੍ਰੰਥ ਵਿਰੋਧੀ ਲੌਬੀ ਆ ਉਹ ਤਾਂ ਉੱਠ ਖੜੀ ਨਾ ਦੁਆਰ ਤੋਂ ਕਿ ਦੇਖੋ ਜੇ ਆਪਣੇ ਧਰਮ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਤੁਸੀਂ ਇਹਨੂੰ ਫਿਰ ਗੁਰਬਾਣੀ ਕਿਉਂ ਮੰਨਦੇ ਆ? ਹਾਲਾਂਕਿ ਤੁਸੀਂ ਇਹ ਦੇਖੋ ਇਕਬਾਲ ਸਿੰਘ ਹੁਣਾਂ ਨੇ ਇਹ ਗੱਲਾਂ ਨਹੀਂ ਕੀਤੀਆਂ ਜਿਹੜੀਆਂ ਆਪਾਂ ਹੁਣ ਕਰਨ ਜਾ ਰਹੇ ਹਾਂ, ਜਾਂ ਫਿਰ ਧੁੰਦੇ ਨੇ ਆ ਜਿਹੜੇ ਹੋਰ ਵੀ ਬੰਦੇ, ਉਹਨਾਂ ਨੇ ਇਹ ਗੱਲਾਂ ਨਹੀਂ ਕੀਤੀਆਂ ਜਿਹੜੀਆਂ ਆਪਾਂ ਕਰਨੀਆਂ। ਸੋਢ ਬੰਸ ਬੇਦੀ ਬੰਸ ਕਿੱਥੋਂ ਚੱਲੀ ਆ ਉਹ ਗੁਰੂ ਸਾਹਿਬ ਨੇ ਜ਼ਰੂਰ ਲਿਖਿਆ, ਪਰ ਗੁਰੂ ਸਾਹਿਬ ਨੇ ਇਹ ਨਹੀਂ ਲਿਖਿਆ ਕਿ ਭਾਈ ਗੁਰੂ ਨਾਨਕ ਦੇਵ ਜੀ ਜਿਹੜੇ ਸੀਗੇ ਉਹ ਹਿੰਦੂ ਸੀਗੇ। ਬਚਿੱਤਰ ਨਾਟਕ ਸਾਫ਼ ਲਿਖਿਆ ਵਾ ਕਿ ਗੁਰੂ ਨਾਨਕ ਦੇਵ ਜੀ ਨੇ ਧਰਮ ਚਲਾਇਆ ਨਾ। ਬਚਿੱਤਰ ਨਾਟਕ ਦੇ ਵਿੱਚ ਇਹ ਕਿਤੇ ਵੀ ਗੱਲ ਨਹੀਂ ਕੀਤੀ ਗਈ ਕਿ ਜਿਹੜੇ ਗੁਰੂ ਸੀਗੇ ਸਿੱਖ ਗੁਰੂ ਗੋਬਿੰਦ ਸਿੰਘ ਜੀ ਤੋਂ ਪਹਿਲਾਂ ਹੋਏ ਆ ਉਹ ਸਾਰੇ ਹਿੰਦੂ ਸੀਗੇ। ਉਹਦਾ ਜਿਹੜੇ ਬੰਸ ਸੀਗੇ ਸਿਰਫ ਬੰਸਾਂ ਦੀ ਗੱਲ ਸੀਗੀ ਕਿ ਭਾਈ ਇਹ ਇੱਥੋਂ ਤੁਰੇ ਆ। ਜਿਹੜੀ ਫਿਲਾਸਫੀ ਸੀਗੀ ਨਾ ਗੁਰੂ ਨਾਨਕ ਦੇਵ ਜੀ ਦੀ, ਉਹ ਹਿੰਦੂਆਂ ਵਿੱਚੋਂ ਨਹੀਂ ਉਪਜੀ, ਉਹ ਹਿੰਦੂਆਂ ਵਿੱਚੋਂ ਨਹੀਂ ਆਈ। ਉਹਨਾਂ ਦੀ ਇੱਕ ਅਲੱਗ ਫਿਲਾਸਫੀ ਸੀਗੀ, ਉੱਥੋਂ ਫਿਰ ਸਿੱਖ ਧਰਮ ਜਿਹੜਾ ਵਾ ਉਹ ਜਨਮ ਲੈਂਦਾ ਵਾ। ਸਿੱਖ ਧਰਮ ਦੇ ਵਿੱਚ ਫਿਰ ਬਹੁਤ ਸਾਰੇ ਰੂਲਸ ਵੀ ਆਉਂਦੇ ਆ, ਬਾਣੀ ਵੀ ਆਉਂਦੀ ਆ, ਉਹ ਸਾਰੀ ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤੀ। ਇਹ ਆਪਣਾ ਇੱਕ ਅਲੱਗ ਧਰਮ ਆ। ਇਹ ਜਿਹੜੀਆਂ ਗੱਲਾਂ ਵਾ ਕਿ ਬਚਿੱਤਰ ਨਾਟਕ ਦੇ ਵਿੱਚ ਕਿਤੇ ਇਹ ਨਹੀਂ ਲਿਖਿਆ ਕਿ ਗੁਰੂ ਸਾਹਿਬ ਹਿੰਦੂ ਸੀਗੇ, ਸਿਰਫ ਬੰਸਾਂ ਦੀ ਗੱਲ ਕੀਤੀ ਹੈ। ਇਹ 'ਚ ਨਕਾਰਿਆ ਨਹੀਂ ਜਾ ਸਕਦਾ, ਕੋਈ ਬੰਦਾ ਨਕਾਰ ਨਹੀਂ ਸਕਦਾ ਜਿਹੜਾ ਦਸਮ ਦੀ ਬਾਣੀ ਨੂੰ ਮੰਨਦਾ। ਇਹ ਨਹੀਂ ਕਿਤੇ ਕਿਹਾ ਕਿ ਗੁਰੂ ਸਾਹਿਬ ਹਿੰਦੂ ਸੀਗੇ ਜਾਂ ਜਿਹੜੇ ਸਿੱਖ ਆ ਉਹ ਹਿੰਦੂ ਆ। ਇਹਦੀ ਗੱਲ ਧੁੰਦਾ ਤੇ ਹੋਰ ਜਿਹੜੀ ਐਂਟੀ ਦਸਮ ਗ੍ਰੰਥ ਲੌਬੀ ਆ ਉਹ ਗੱਲ ਨਹੀਂ ਕਰਦੀ, ਕਿਉਂਕਿ ਜਿਹੜਾ ਉਹਨਾਂ ਦਾ ਫਿਰ ਪ੍ਰੋਪੇਗੈਂਡਾ ਵਾ ਉਹ ਖਤਮ ਹੋ ਜਾਂਦਾ। ਹੁਣ ਤੁਸੀਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਹਾਨੀ ਪਹੁੰਚਾ ਸਕਦੇ ਆ ਨਾ ਇਹ ਕਹਿ ਕੇ ਕਿ ਦੇਖੋ ਜੀ ਇਹ 'ਚ ਲਿਖਿਆ ਵਾ ਕਿ ਸੋਢ ਬੰਸ ਇੱਥੋਂ ਤੁਰੀ, ਬੇਦੀ ਬੰਸ ਇੱਥੋਂ ਤੁਰੀ। ਹੁਣ ਜਿਹੜੇ ਲੋਕਾਂ ਨੂੰ ਪੂਰਾ ਨਹੀਂ ਪਤਾ ਉਹ ਉਹਨਾਂ ਗੱਲਾਂ 'ਚ ਫਸ ਜਾਣਗੇ। ਹੁਣ ਫਸ ਹੀ ਗਏ ਆ। ਜਥੇਦਾਰ ਇਕਬਾਲ ਸਿੰਘ ਦਾ ਬਿਆਨ ਆਇਆ ਹੀ ਆ, ਕਿੰਨਾ ਹਲਚਲ ਜੀ ਮਚ ਗਈ ਆ। ਕਿਸੇ ਨੇ ਫਰੋਲਿਆ ਨਹੀਂ, ਕਿਸੇ ਨੇ ਘੋਖਿਆ ਨਹੀਂ। ਆਪਾਂ ਸਿੱਧਾ ਕਹਿਣ ਲੱਗ ਗਏ ਕਿ ਭਾਈ ਇਹ ਤਾਂ ਗਲਤ ਆ, ਇਹ ਸਕ੍ਰਿਪਚਰ ਹੀ ਗਲਤ ਆ। ਸੋ ਆਪਾਂ ਨੂੰ ਥੋੜ੍ਹਾ ਜਿਹਾ ਚਾਹੀਦਾ ਕਿ ਆਪਾਂ ਜਿਹੜੇ ਆਪਣੇ ਧਾਰਮਿਕ ਗ੍ਰੰਥ ਆ ਜਾਂ ਫਿਰ ਆਪਣੇ ਇਤਿਹਾਸਿਕ ਸਰੋਤ ਆ ਆਪਾਂ ਉਹਨਾਂ ਨੂੰ ਪੜ੍ਹੀਏ, ਕਿਉਂਕਿ ਉਹ 'ਚ ਬਹੁਤ ਕੁਝ ਸਮਝਣ ਨੂੰ ਮਿਲਦਾ ਵਾ। ਹੁਣ ਇਹ ਜਥੇਦਾਰ ਇਕਬਾਲ ਸਿੰਘ ਹੋਣੀ ਹੋ ਗਏ ਜਾਂ ਫਿਰ ਹੋਰ ਜਿੰਨੇ ਵੀ ਹੋ ਗਏ, ਇਹ ਤਾਂ ਬਿਆਨ ਦੇ ਕੇ ਚਲੇ ਜਾਂਦੇ ਆ। ਜਿਹੜੇ ਸਿੱਖ ਆ ਉਹ ਤਾਂ ਫਿਰ ਭੰਬਲ ਭੂਸੇ 'ਚ ਪੈ ਗਏ ਨਾ। ਇਸ ਭੰਬਲ ਭੂਸੇ 'ਚੋਂ ਨਿਕਲਣ ਦੇ ਲਈ ਹੀ ਆਪਾਂ ਨੂੰ ਗੁਰਬਾਣੀ ਪੜ੍ਹਨੀ ਪੈਣੀ ਹੈ, ਇਤਿਹਾਸ ਜਿਹੜਾ ਉਹ ਪੜ੍ਹਨਾ ਪੈਣਾ। ਫਿਰ ਮੋਦੀ ਕਹਿੰਦਾ ਕਿ ਰਮਾਇਣ ਲਿਖੀ ਗੁਰੂ ਸਾਹਿਬ ਨੇ, ਉਹਦਾ ਵੀ ਉੱਥੇ ਗਲਤ ਬਿਆਨ। ਉਹ ਗੁਰੂ ਸਾਹਿਬ ਨੇ ਜੇ ਆਪਾਂ ਰਮਾਇਣ ਕਹੀਏ ਉਹਦੇ ਕਹਿਣ ਦਾ ਸ਼ਾਇਦ ਭਾਵ ਇਹ ਹੋਵੇ ਕਿ ਰਾਮਚੰਦਰ ਜੀ ਬਾਰੇ 24 ਅਵਤਾਰ ਦੇ ਵਿੱਚ ਜ਼ਿਕਰ ਕੀਤਾ ਹੋਇਆ, ਪਰ ਇਹਦਾ ਉਹਨੇ ਲਿੰਕ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਰਾਮਚੰਦਰ ਜੀ ਨੂੰ ਮੰਨਦੇ ਹੋਣ। ਇਹ ਤਾਂ ਉਹਨੇ ਗੱਲ ਕਹਿਤੀ। ਫਿਰ ਜਿਹੜਾ ਸਵਈਆ ਪੜ੍ਹਦੇ ਆਪਾਂ, ਸਵੇਰੇ ਵੀ ਪੜ੍ਹੀਦਾ ਤੇ ਸ਼ਾਮੀ ਵੀ ਪੜ੍ਹੀਦਾ। ਪਾਏ ਗਏ ਜਬ ਤੇ ਤੁਮਰੇ ਦਬਤੇ ਕੋ ਆਂਖ ਤਰੇ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਨੇ ਕਹਿ ਮਤ ਏਕ ਨਾ ਮਾਨਿਓ, ਸਿਮਰਤ ਸ਼ਾਸਤਰ ਵੇਦ ਸਬੈ ਬਹੁ ਭੇਦ ਕਹਿ ਹਮ ਏਕ ਨਾ ਜਾਣਿਓ, ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਇਹਦਾ ਜ਼ਿਕਰ ਮੋਦੀ ਨੇ ਕਿਉਂ ਨਹੀਂ ਕੀਤਾ? ਫਿਰ ਤੁਸੀਂ ਮੰਨਦੇ ਕਿ ਗੁਰੂ ਸਾਹਿਬ ਨੇ ਰਾਮਾ ਅਵਤਾਰ ਲਿਖਿਆ ਵਾ, ਠੀਕ ਆ, ਅਸੀਂ ਵੀ ਮੰਨਦੇ ਹਾਂ, ਪਰ ਉਹਦਾ ਪ੍ਰਯੋਜਨ ਇਹ ਨਹੀਂ ਸੀਗਾ ਕਿ ਰਾਮਚੰਦਰ ਦੀ ਉਸਤਤ ਕਰਨੀ ਆ। ਉਹ ਜੰਗਾਂ ਯੁੱਧਾਂ ਲਈ ਲਿਖੇ ਗਏ ਆ, ਉਹ ਇਹ ਦੱਸਣ ਦੇ ਲਈ ਕਿ ਜਿਹੜੇ ਪੁਰਾਣੇ ਲੋਕ ਸੀਗੇ ਉਹ ਕਿਵੇਂ ਜੰਗ ਯੁੱਧ ਕਰਦੇ ਸੀ ਜਾਂ ਕੀ ਕੁਝ ਸਿੱਖਿਆ ਜਾ ਸਕਦਾ ਉਹਨਾਂ ਦੇ ਜੀਵਨ ਤੋਂ। ਬਹੁਤ ਸਾਰੀਆਂ ਬੁਰਾਈਆਂ ਵੀ ਹੋਣਗੀਆਂ, ਬਹੁਤ ਸਾਰੀਆਂ ਚੰਗਿਆਈਆਂ ਵੀ ਹੋਣਗੀਆਂ। ਗੁਰੂ ਸਾਹਿਬ ਤਾਂ ਲਿਖਦੇ ਆ, ਸਾਧ ਸਾਧ ਜਾਨੋ ਨਹੀਂ ਬਾਰ ਸੁਬਾਦ ਵਿਵਾਦ, ਗ੍ਰੰਥ ਸਕਲ ਪੂਰਨ ਕੀਓ ਭਗਵਤ ਕਿਰਪਾ ਪ੍ਰਸਾਦ। ਸਾਧ ਆ ਅਸਾਧ ਆਪਾਂ ਇਹ ਨਹੀਂ ਦੇਖਿਆ, ਆਪਾਂ ਬਸ ਰਚਨਾ ਰਚੀ ਆ। ਇਹ ਜਿਹੜੇ ਮੁੱਦੇ ਆ ਨਾ ਇਹ ਬਹੁਤ ਜ਼ਿਆਦਾ ਡੂੰਘੇ ਮੁੱਦੇ ਹੁੰਦੇ ਆ। ਆਵੇਂ ਲੋਕ ਉਂਝ ਚੱਕ ਲੈਂਦੇ ਆ, ਉੱਪਰ ਵਾਲੀਆਂ ਗੱਲਾਂ ਆਪਾਂ ਨੂੰ ਦੱਸ ਦਿੰਦੇ ਰਮਾਇਣ ਲਿਖੀ ਆ। ਠੀਕ ਆ ਮੋਦੀ ਸਾਹਿਬ, ਤੁਸੀਂ ਵੀ ਆਪਣੀ ਜਗ੍ਹਾ ਤੇ ਸਹੀ ਆ,
ਪਰ ਤੁਸੀਂ ਸਵਈਆ ਵੀ ਸੁਣਾ ਦਿੰਦੇ ਹੋ ਉੱਥੇ, ਜਿੰਨੇ ਵੀ ਲੋਕਾਂ ਨੇ ਤੁਹਾਨੂੰ ਸੁਣਿਆ ਉੱਥੇ, ਜਾਂ ਫਿਰ ਬਾਅਦ 'ਚੋਂ ਵੀ ਜਿਨ੍ਹਾਂ ਨੇ ਲੋਕਾਂ ਨੇ ਤੁਹਾਨੂੰ ਸੁਣਿਆ ਉਹਨਾਂ ਦੇ ਵੀ ਡਾਊਟ ਕਲੀਅਰ ਹੋ ਜਾਂਦੇ, ਕੋਈ ਡਾਊਟ ਹੀ ਨਹੀਂ ਰਹਿੰਦਾ। ਪਰ ਜੇ ਮੋਦੀ ਸੁਣਾ ਦਿੰਦਾ ਸਵਈਆ ਜਾਂ ਜਥੇਦਾਰ ਸੁਣਾ ਦਿੰਦਾ, ਫਿਰ ਜਿਹੜੀ ਗੱਲ ਦਾ ਉਹ ਲਿੰਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਉਹ ਹੋਣੀ ਨਹੀਂ ਸੀਗੀ। ਇਸ ਕਰਕੇ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਆ ਆਪਾਂ ਨੂੰ। ਬਹੁਤ ਸਾਰੇ ਆਪਣੇ ਕੋਲ ਇਹੋ ਜਿਹੇ ਲੋਕ ਹੈਗੇ ਆ ਪੰਥ ਦੇ ਵਿੱਚ, ਜਿਹੜੇ ਕਿਸੇ ਸਮੇਂ 'ਤੇ ਵੱਡੀਆਂ ਪੋਜੀਸ਼ਨਾਂ 'ਤੇ ਹੁੰਦੇ ਸੀ, ਜਾਂ ਕੁਝ ਕੁ ਵਿਦਵਾਨ ਵੀ ਕਹਿ ਸਕਦੇ ਹੋ ਤੁਸੀਂ, ਜਿਨ੍ਹਾਂ ਨੇ ਪੁੱਠੇ ਸਿੱਧੇ ਬਿਆਨ ਜਿਹੜੇ ਉਹ ਦਿੱਤੇ ਆ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਦਿੰਦੇ ਹੀ ਰਹਿਣਗੇ। ਆਏ ਨਾ ਸਮਝਿਓ ਕਿ ਜਥੇਦਾਰ ਇਕਬਾਲ ਸਿੰਘ ਨੇ ਹੁਣ ਬਿਆਨ ਦੇਤਾ, ਅੱਗੇ ਤੋਂ ਕੋਈ ਵੀ ਹੋਰ ਬੰਦਾ ਬਿਆਨ ਨਹੀਂ ਦੇਊਗਾ, ਨਹੀਂ, ਬਿਆਨ ਆਉਂਦੇ ਹੀ ਰਹਿਣੇ ਆ। ਉਹਦਾ ਆਪਣੇ 'ਤੇ ਪ੍ਰਭਾਵ ਕਿੰਨਾ ਪੈਂਦਾ ਵਾ, ਇਹ ਕਿੰਨੀ ਆਪਾਂ ਨੂੰ ਗੁਰਬਾਣੀ ਦੀ ਨੌਲੇਜ ਆ, ਕਿੰਨੀ ਆਪਣੇ ਇਤਿਹਾਸ ਦੀ ਨੌਲੇਜ ਆ, ਉਹ 'ਤੇ ਡਿਪੈਂਡ ਕਰਦਾ। ਜਿਹੜੇ ਲੋਕਾਂ ਨੂੰ ਗੁਰਬਾਣੀ ਦਾ ਨਹੀਂ ਪਤਾ ਜ਼ਿਆਦਾ, ਜਾਂ ਇਤਿਹਾਸ ਦਾ ਜ਼ਿਆਦਾ ਨਹੀਂ ਪਤਾ, ਉਹ ਲੋਕ ਫਿਰ ਇਹਨਾਂ ਚਾਲਾਂ ਦੇ ਵਿੱਚ ਫਸ ਜਾਂਦੇ ਆ ਅਤੇ ਗੁਰਬਾਣੀ ਨੂੰ ਭੰਡਣ ਲੱਗ ਜਾਂਦੇ ਆ। ਜਿਨ੍ਹਾਂ ਨੂੰ ਪਤਾ, ਮੈਂ ਐਂ ਵੀ ਨਹੀਂ ਕਹਿੰਦਾ ਕਿ ਆਪਾਂ ਨੂੰ ਸਾਰਾ ਪਤਾ ਲੱਗ ਜੇ, ਕਿਉਂਕਿ ਗੁਰਬਾਣੀ ਬਹੁਤ ਜ਼ਿਆਦਾ ਡੂੰਘੀ ਆ। ਥੋੜ੍ਹਾ ਜਿਹਾ ਤਿਣਕਾ ਮਾਤਰ ਵੀ ਗੁਰਬਾਣੀ ਦੀ ਸਮਝ ਆ ਗਈ ਨਾ ਆਪਾਂ ਨੂੰ, ਤਿਣਕਾ ਮਾਤਰ ਵੀ ਆਪਾਂ ਇਤਿਹਾਸ ਪੜ੍ਹ ਲਿਆ, ਅਤੇ ਕਾਫੀ ਜਿਹੜੇ ਇਹੋ ਜਿਹੇ ਬਿਆਨ ਹੁੰਦੇ ਆ ਉਹਨਾਂ ਦੇ ਆਪਣੇ 'ਤੇ ਕੋਈ ਪ੍ਰਭਾਵ ਨਹੀਂ ਪੈਣਾ ਫਿਰ। ਸੋ ਲਵ ਕੁਸ਼ ਅਤੇ ਗੁਰੂ ਸਾਹਿਬਾਨਾਂ ਬਾਰੇ ਇੰਨਾ ਕੀ ਲਿਖਿਆ ਕਿ ਭਾਈ ਜਿਹੜੀ ਇਹ ਬੰਸ ਸੀਗੀ, ਬੇਦੀ ਬੰਸ, ਸੋਢ ਬੰਸ, ਇਹ ਜਿਹੜੀਆਂ ਬੰਸਾਂ ਵਾ ਇਹ ਕਿੱਥੋਂ ਤੁਰੀਆਂ ਵਾ। ਇਹਦਾ ਮੋਟਿਵ ਇਹ ਨਹੀਂ ਸੀਗਾ ਇਹ ਕਹਿਣਾ ਕਿ ਭਾਈ ਜਿਹੜੇ ਸਿੱਖ ਗੁਰੂ ਆ ਹਿੰਦੂ ਆ, ਜਦ ਕਿ ਸਾਫ਼-ਸਾਫ਼ ਲਿਖਿਆ ਬਚਿੱਤਰ ਨਾਟਕ ਦੇ ਵਿੱਚ ਕਿ ਗੁਰੂ ਨਾਨਕ ਦੇਵ ਜੀ ਨੇ ਨਵਾਂ ਧਰਮ ਸਟਾਰਟ ਕੀਤਾ। ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਜੇ ਬੰਸਾਂ ਦਾ ਵਰਣਨ ਹੋ ਗਿਆ ਅਤੇ ਜਿਹੜੇ ਸਿੱਖ ਗੁਰੂ ਆ ਉਹ ਹਿੰਦੂ ਹੋ ਗਏ? ਇਹ ਤਾਂ ਨਹੀਂ ਨਾ ਕਹਿ ਸਕਦੇ ਆਪਾਂ। ਫਿਰ ਕਈ ਕਹਿੰਦੇ ਆ ਕਿ ਜੀ ਇਹ ਗਲਤ ਆ ਵੀ ਗੁਰੂ ਨਾਨਕ ਦੇਵ ਜੀ ਦਾ ਪਿਛੋਕੜ, ਉਹਨਾਂ ਦੀ ਜਿਹੜੀ ਫੈਮਿਲੀ ਉਹ ਰਾਮਚੰਦਰ ਜੀ ਨਾਲ ਜਾ ਕੇ ਜੁੜਦੀ ਹੈ, ਇਹ ਗਲਤ ਆ। ਇੱਕ ਗੱਲ ਆਪਾਂ ਨੂੰ ਇੱਥੇ ਸਮਝਣੀ ਪੈਣੀ ਆ ਕਿ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪਰਿਵਾਰ ਸੀਗਾ ਨਾ, ਉਹ ਹਿੰਦੂ ਮੱਤ ਦਾ ਧਾਰਨੀ ਸੀਗਾ। ਉਦੋਂ ਮੇਨ ਦੋ ਹੀ ਜ਼ਿਆਦਾ ਵੱਡੇ ਧਰਮ ਕਹਿ ਲਓ ਹੁੰਦੇ ਸੀ, ਇੱਕ ਹਿੰਦੂ ਧਰਮ ਸੀਗਾ, ਇੱਕ ਮੁਸਲਮਾਨ ਸੀਗਾ। ਜੇ ਆਪਾਂ ਕਹਿੰਦੇ ਆ ਕਿ ਭਾਈ ਨਹੀਂ, ਆਪਾਂ ਨਹੀਂ ਮੰਨਣਾ ਕਿ ਲਵ ਕੁਸ਼ ਤੋਂ ਬੰਸਾਂ ਤੁਰੀਆਂ, ਠੀਕ ਆ, ਚਲੋ ਇਹ ਵੀ ਆਪਾਂ ਨੁਕਤਾ ਸਾਹਮਣੇ ਰੱਖ ਲੈਂਦੇ ਹਾਂ ਆਪਣੇ। ਜਦੋਂ ਤੁਸੀਂ ਬੈਕ ਜਾਓਗੇ, ਕਲਿਆਣ ਦਾਸ ਜੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਸੀਗੇ, ਜਦੋਂ ਤੁਸੀਂ ਬੈਕ ਜਾਓਗੇ 100,000 ਪੁਸ਼ਤਾਂ ਪਿੱਛੇ ਚਲੇ ਗਏ, ਕਿਤੇ ਨਾ ਕਿਤੇ ਜਾ ਕੇ ਤਾਂ ਲਿੰਕ ਜੁੜੂਗਾ। ਜੇ ਲਿੰਕ ਜਿਹੜਾ ਵਾ ਉਹ ਰਾਮਚੰਦਰ ਜੀ ਨਾਲ ਜੁੜ ਪਿਆ, ਫਿਰ ਇਹ 'ਚ ਕੀ ਹੋ ਗਿਆ? ਜਾਂ ਤਾਂ ਹੋਵੇ ਨਾ ਕਿ ਰਾਮਚੰਦਰ ਜੀ ਨਾਲ ਜੁੜ ਗਿਆ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ। ਨਾਲ ਆਪਾਂ ਮੰਨਣ ਨੂੰ ਤਿਆਰ ਆ ਕਿ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਫੈਮਿਲੀ ਸੀਗੀ ਉਹ ਹਿੰਦੂ ਬੈਕਗਰਾਊਂਡ ਵਾਲੀ ਸੀਗੀ। ਆਪਾਂ ਬੜਾ ਸਿਰ ਉੱਚਾ ਕਰਕੇ ਕਹਿੰਦੇ ਆ, ਹੈ ਨਾ, ਕਿ ਗੁਰੂ ਨਾਨਕ ਦੇਵ ਜੀ ਨੇ ਜਨੇਊ ਪਾਉਣ ਤੋਂ ਮਨਾ ਕਰਤਾ। ਜੇ ਉਹਨਾਂ ਦੇ ਪਰਿਵਾਰ ਹਿੰਦੂ ਹੈ ਹੀ ਨਹੀਂ ਸੀਗਾ ਗੁਰੂ ਸਾਹਿਬ ਦਾ, ਫਿਰ ਜਨੇਊ ਪਾਉਣ ਦੀ ਰਸਮ ਹੀ ਕਿਉਂ ਕੀਤੀ ਗਈ? ਫਿਰ ਸ਼ਰਾਧ ਦਾ ਵੀ ਜ਼ਿਕਰ ਆਉਂਦਾ ਵਾ ਕਿ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਸ਼ਰਾਧ ਕਰਨ ਲੱਗੇ, ਗੁਰੂ ਨਾਨਕ ਦੇਵ ਜੀ ਨੇ ਮਨਾ ਕਰਤਾ। ਆਪਾਂ ਬੜੇ ਉੱਚਾ ਸਿਰ ਕਰਕੇ ਕਹਿੰਦੇ ਆ ਕਿ ਭਾਈ ਸਾਡਾ ਤੁਹਾਡੇ ਨਾਲ ਕੋਈ ਸੰਬੰਧ ਨਹੀਂ ਗਾ, ਸਮਾਜਿਕ ਤੌਰ 'ਤੇ ਹੋ ਸਕਦਾ ਪਰ ਧਰਮ ਦੇ ਤੌਰ 'ਤੇ ਨਹੀਂ ਹੈਗਾ, ਸਾਡਾ ਅਲੱਗ ਧਰਮ। ਆਪਾਂ ਇਹ ਸਾਖੀਆਂ ਸੁਣਾਉਣੇ ਆ। ਜੇ ਗੁਰੂ ਸਾਹਿਬ ਦੀ ਫੈਮਿਲੀ ਜਿਹੜੀ ਸੀ ਉਹ ਹਿੰਦੂ ਧਰਮ ਖਿਆਲਾਂ ਵਾਲੀ ਹੈ ਹੀ ਨਹੀਂ ਸੀ, ਜੇ ਆਪਾਂ ਮੰਨਣਾ ਹੀ ਨਹੀਂ ਕਿ ਲਵ ਕੁਸ਼ ਦੇ ਜਿਹੜੀ ਅੱਗੇ ਜਨਰੇਸ਼ਨ ਆਈ ਉਹ ਤੋਂ ਬੇਦੀ ਦੇ ਸੋਢੀ ਬੰਸ ਬਣਿਆ, ਇਹਨਾਂ ਗੱਲਾਂ ਨੂੰ ਜੇ ਆਪਾਂ ਨਕਾਰਨਾ ਹੀ ਆ, ਤੇ ਫਿਰ ਜਿਹੜੇ ਗੁਰੂ ਨਾਨਕ ਦੇਵ ਜੀ ਸੀ ਉਹਨਾਂ ਦੀ ਫੈਮਿਲੀ ਬੈਕਗਰਾਊਂਡ ਕੀ ਹੋਈ? ਫਿਰ ਦੋ ਹੀ ਉਦੋਂ ਧਰਮ ਸੀ ਮੇਨ। ਆਪਾਂ ਇਹ ਤਾਂ ਕਹਿ ਨਹੀਂ ਸਕਦੇ ਕਿ ਉਹਨਾਂ ਦੀ ਜਿਹੜੀ ਫੈਮਿਲੀ ਸੀ ਉਹ ਸਿੱਖ ਸੀਗੀ। ਐਟ ਏ ਲੇਟਰ ਪੁਆਇੰਟ ਉਹਨਾਂ ਨੇ ਜ਼ਰੂਰ ਗੁਰੂ ਨਾਨਕ ਦੇਵ ਜੀ ਨੂੰ ਸਮਝਣਾ ਸ਼ੁਰੂ ਕੀਤਾ, ਮੈਂ ਇਹ ਮਨਾ ਨਹੀਂ ਕਰਦਾ, ਪਰ ਜਦੋਂ ਉਹਨਾਂ ਦਾ ਜਨਮ ਹੋਇਆ, ਜੇ ਆਪਾਂ ਉਦੋਂ ਦੀ ਗੱਲ ਕਰੀਏ, ਇਨੀਸ਼ੀਅਲ ਈਅਰਸ ਦੀ ਗੱਲ ਕਰੀਏ, ਉਦੋਂ ਉਹਨਾਂ ਨੇ ਕਾਫੀ ਇਹੋ ਜਿਹੀਆਂ ਰਸਮਾਂ ਕੀਤੀਆਂ ਜਿਹੜੀਆਂ ਇੱਕ ਹਿੰਦੂ ਪਰਿਵਾਰ ਕਰਤਾ। ਜਿਹੜੇ ਬਿਆਨ ਬਿਊਨ ਆਉਂਦੇ ਆ ਇਹਨਾਂ ਦੀ ਪਰਵਾਹ ਨਾ ਕਰਿਆ ਕਰੋ, ਠੋਕ ਕੇ ਜਵਾਬ ਦਿਓ ਇਹਨਾਂ ਲੋਕਾਂ ਨੂੰ, ਕੋਈ ਵੀ ਹੋਵੇ, ਉਹ ਲਿਖਤੀ ਰੂਪ 'ਚ ਦਿਓ, ਚਾਹੇ ਤੁਸੀਂ ਉਹ ਵੀਡੀਓ ਬਣਾ ਕੇ ਦਿਓ, ਪਰ ਉੱਤਰ ਮਿਲਣੇ ਚਾਹੀਦੇ ਆ। ਐਂ ਨਾ ਹੋਵੇ ਕਿ ਕਿਸੇ ਨੇ ਬਿਆਨ ਦੇਤਾ ਤੇ ਸਿੱਖ ਸੰਗਤ ਜਿਹੜੀ ਉਹ ਭੰਬਲ ਭੁੱਸੇ 'ਚ ਪੈ ਗਈ ਆ। ਦੂਜਾ, ਗੁਰੂ ਸਾਹਿਬ ਨੇ ਇਹ ਜ਼ਰੂਰ ਲਿਖਿਆ ਕਿ ਬੇਦੀ ਤੇ ਸੋਢ ਬੰਸ ਜਿਹੜਾ ਸੀਗਾ ਉਹ ਰਾਮਚੰਦਰ ਜੀ ਦੇ ਪੁੱਤਰਾਂ ਤੋਂ ਚੱਲੇ, 'ਚ ਕੋਈ ਵੀ ਦੋ ਰਾਏ ਨਹੀਂ ਹੋਣੀਆਂ ਚਾਹੀਦੀਆਂ ਜੇ ਆਪਾਂ ਗੁਰਬਾਣੀ ਦੀ ਗੱਲ ਕਰੀਏ ਤਾਂ। ਪਰ ਉਹਨਾਂ ਨੇ ਕਿਤੇ ਨਹੀਂ ਲਿਖਿਆ ਕਿ ਸਿੱਖ ਗੁਰੂ ਹਿੰਦੂ ਆ ਜਾਂ ਜਿਹੜੇ ਸਿੱਖ ਆ ਉਹ ਹਿੰਦੂ ਆ। ਤੀਜਾ ਨੁਕਤਾ ਇਹ ਕਿ ਗੁਰੂ ਗੋਬਿੰਦ ਸਿੰਘ ਜੀ ਸਾਫ਼ ਲਿਖਦੇ ਆ ਕਿ ਗੁਰੂ ਨਾਨਕ ਦੇਵ ਜੀ ਨੇ ਨਵਾਂ ਧਰਮ ਚਲਾਇਆ। ਇੱਕ ਹੋਰ ਮੈਂ ਅਖੀਰ 'ਤੇ ਗੱਲ ਕਹੂੰਗਾ, ਉਹ ਇਹ ਕਿ ਕਿਤੇ ਇਹ ਜਥੇਦਾਰ ਦਾ ਬਿਆਨ, ਮੋਦੀ ਦਾ ਬਿਆਨ, ਹੋਰ ਲੋਕਾਂ ਨੇ ਜਿਹੜਾ ਇਹ ਮੁੱਦਾ ਚੱਕ ਲਿਆ, ਹੁਣ ਕਿਤੇ ਇਹ ਐਂਟੀ ਦਸਮ ਗ੍ਰੰਥ ਲੋਬੀ ਦੀ ਕੋਈ ਚਾਲ ਤਾਂ ਨਹੀਂ ਕਿ ਦੁਬਾਰਾ ਤੋਂ ਇਹ ਮੁੱਦਾ ਜਿਹੜਾ ਵਾ ਉਹ ਆਪਾਂ ਲੈ ਕੇ ਆਈਏ। ਕਿਉਂਕਿ ਜੇ ਤੁਸੀਂ ਪਿੱਛੇ ਦੇਖੋਗੇ ਨਾ ਕੁਝ ਕੁ ਸਾਲਾਂ ਤੱਕ, ਇਹਨਾਂ ਲੋਕਾਂ ਨੇ
ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਬਾਰੇ ਕੁਝ ਜ਼ਿਆਦਾ ਨਹੀਂ ਬੋਲਿਆ। ਹੁਣ ਇਹਨਾਂ ਨੂੰ ਇਹ ਮੌਕਾ ਮਿਲ ਗਿਆ ਕਿ ਇਹ ਮੌਕਾ ਜਿਹੜਾ ਵਾ ਜਾਣ ਬੁੱਝ ਕੇ ਪੈਦਾ ਕੀਤਾ ਗਿਆ ਜਾਂ ਆਪਣੇ ਆਪ ਪੈਦਾ ਹੋ ਗਿਆ, ਇਹ ਆਪਾਂ ਨੂੰ ਸਮਝਣਾ ਪੈਣਾ। ਦੂਜਾ ਜਿਹੜਾ ਨੁਕਤਾ ਆਪਾਂ ਗੱਲ ਕਰਨ ਜਾ ਰਹੇ ਹਾਂ ਉਹ ਹੈਗੀਆਂ NGO ਦੀਆਂ ਗੱਲਾਂ। ਪਿਛਲੇ ਕੁਝ ਸਮੇਂ ਤੋਂ PP ਗੋਲਡੀ ਕਰਕੇ ਇੱਕ ਬੰਦਾ, ਇੱਕ ਪੁਨੀਤ ਕਰਕੇ ਬੰਦਾ, ਹੋਰ ਵੀ ਹੋਣਗੇ, ਉਹਨਾਂ ਬਾਰੇ ਬਹੁਤ ਬੋਲਿਆ ਜਾ ਰਿਹਾ ਕਿ ਇਹ ਜਿਹੜਾ ਪੈਸਾ ਵਾ, ਪੈਸੇ ਦਾ ਵੇਰਵਾ ਨਹੀਂ ਦਿੰਦੇ। ਪੈਸਾ ਜਿਹੜਾ ਵਾ ਇਹ ਆਪ ਖਾ ਜਾਂਦੇ ਆ। ਐਂ ਨਹੀਂ ਕਿ ਦੂਜਿਆਂ ਦੀ ਮਦਦ ਨਹੀਂ ਕਰਦੇ, ਦੂਜਿਆਂ ਦੀ ਮਦਦ ਵੀ ਕਰਦੇ ਆ, ਪਰ ਕਾਫੀ ਪੈਸਾ ਇਹ ਖਾ ਵੀ ਜਾਂਦੇ ਆ। ਇਹੋ ਜਿਹੀਆਂ ਗੱਲਾਂ ਉੱਭਰ ਕੇ ਸਾਹਮਣੇ ਆਈਆਂ। ਹੁਣ ਇੱਥੇ ਵੀ ਫਿਰ ਦੋ ਤਰ੍ਹਾਂ ਦੇ ਧੜੇ ਬਣ ਗਏ। ਇੱਕ ਉਹ ਜਿਹੜੇ ਵਿਰੋਧ ਕਰਦੇ ਪਏ ਆ, ਇੱਕ ਉਹ ਜਿਹੜੇ ਫਿਰ ਪਿੱਛੇ ਲੱਗੇ ਹੋਏ ਆ, ਨਹੀਂ ਜੀ ਇਹ ਤਾਂ ਰੱਬ ਦਾ ਰੂਪ ਆ, ਤੁਸੀਂ ਮਦਦ ਕਰਨ ਦਿਓ। ਮੈਂ ਇਹ ਜ਼ਰੂਰ ਕਹੂੰਗਾ ਕਿ ਤੁਸੀਂ ਕਿਸੇ ਵੀ ਆਰਗੇਨਾਈਜੇਸ਼ਨ ਦੇ ਨਾਲ ਜੁੜੇ ਹੋਏ ਆ ਨਾ, ਕੋਈ ਵੀ NGO ਆ ਜੇ, ਤੁਹਾਨੂੰ ਉਹਨਾਂ ਦੀ ਡਿਟੇਲਸ ਜਿਹੜੀ ਆ ਉਹ ਪਤਾ ਹੋਣੀ ਚਾਹੀਦੀ ਆ। ਉਹ ਲੋਕ ਜਿਹੜੇ ਆ ਉਹ ਹਿਸਾਬ ਕਿਤਾਬ ਦਿੰਦੇ ਆ ਕਿ ਨਹੀਂ ਲੋਕਾਂ ਨੂੰ, ਇਹ ਪਤਾ ਹੋਣਾ ਚਾਹੀਦਾ ਤੁਹਾਨੂੰ। ਆਏ ਨਹੀਂ ਆਪਾਂ ਕੋਈ ਇਮੋਸ਼ਨਲ ਜੀ ਵੀਡੀਓ ਦੇਖ ਲਈ, ਕਿਸੇ ਨੇ ਕਿਸੇ ਦੀ ਛੱਤ ਪਵਾਤੀ ਜਾਂ ਵਿਆਹ ਲਈ ਪੈਸੇ ਦੇਤੇ ਤੇ ਆਪਣਾ ਮਨ ਪਿਘਲ ਗਿਆ। ਆਏ ਨਹੀਂ। ਪੰਜਾਬੀ ਜਿਹੜੇ ਹੁੰਦੇ ਆ ਨਾ, ਮੈਂ ਇਹ ਦੇਖਿਆ ਕਿ ਉਹ ਬਹੁਤ ਜ਼ਿਆਦਾ ਭੋਲੇ ਹੁੰਦੇ ਆ। ਪੋਲੀਟੀਕਲ ਪਾਰਟੀਜ਼ ਦੀ ਤੁਸੀਂ ਗੱਲ ਕਰ ਲਓ, ਉਹਨਾਂ ਨੇ ਵਾਅਦੇ ਕਰ ਕਰਕੇ ਦੇਖੋ ਕੀ ਹਾਲ ਕਰਤਾ ਪੰਜਾਬ ਦਾ। ਦੂਜਾ, ਪੰਜਾਬੀ ਇਮੋਸ਼ਨਲ ਬਹੁਤ ਹੁੰਦੇ ਆ। ਸੋ ਇਹਨਾਂ ਦੋਨਾਂ ਕਾਰਨਾਂ ਕਰਕੇ ਬਹੁਤ ਸਾਰੇ ਲੋਕ ਜਿਹੜੇ ਆ ਨਾ ਪੰਜਾਬ ਦੇ ਵਿੱਚ, ਉਹ ਪੰਜਾਬੀਆਂ ਦਾ ਨਜਾਇਜ਼ ਫਾਇਦਾ ਚੱਕਦੇ ਆ। ਚਾਹੇ ਉਹ ਪੋਲੀਟੀਸ਼ੀਅਨ ਹੋਣ, ਚਾਹੇ ਉਹ NGO ਹੋਣ, ਜਾਂ ਫਿਰ ਕੋਈ ਹੋਰ ਆਰਗੇਨਾਈਜੇਸ਼ਨ ਹੋਵੇ। ਸੋ ਹਰ ਕੋਈ NGO ਦਾ ਇਹ ਫਰਜ਼ ਹੋਣਾ ਚਾਹੀਦਾ ਕਿ ਅਸੀਂ ਜਿਹੜਾ ਆਪਣਾ ਪੈਸਾ ਵਾ ਉਹ ਸਹੀ ਜਗ੍ਹਾ ਤੇ ਲਾਈਏ ਤੇ ਲੋਕਾਂ ਨੂੰ ਪਤਾ ਹੋਵੇ ਕਿ ਉਹ ਪੈਸਾ ਕਿੱਥੇ ਲੱਗਾ। ਹੁਣ ਤੁਸੀਂ ਇਹ ਦੇਖੋ ਕਿ ਇੰਨੀਆਂ ਐਲੀਗੇਸ਼ਨਾਂ ਲੱਗ ਗਈਆਂ ਇਹਨਾਂ NGOs ਤੇ ਜਾਂ ਫਿਰ ਬੰਦਿਆਂ ਤੇ, ਕਹਿ ਲਓ, ਜਿਵੇਂ ਵੀ ਤੁਸੀਂ ਮੰਨਣਾ ਚਾਹੁੰਦੇ ਆ। ਕਿਸੇ ਨੇ ਵੀ ਹਜੇ ਤੱਕ ਨਹੀਂ ਕਿਹਾ ਕਿ ਦੇਖੋ ਜੀ ਸਾਡੇ ਕੋਲ ਸਾਰਾ ਚਿੱਠਾ ਪਿਆ, ਇਹ ਸਾਡਾ ਇੱਥੇ ਪੈਸਾ ਲੱਗਿਆ, ਇਹ ਸਾਡਾ ਇੱਥੇ ਪੈਸਾ ਲੱਗਿਆ। ਕਿਸੇ ਨੇ ਨਹੀਂ ਕਿਹਾ। ਨਹੀਂ ਤਾਂ ਜੇ ਇੱਕ ਸੱਚਾ ਸੁੱਚਾ ਬੰਦਾ ਹੋਵੇ ਨਾ, ਇੱਕ ਐਲੀਗੇਸ਼ਨ ਵੀ ਲੱਗ ਜੇ, ਉਹਦੀ ਬਿਆਨ ਆ ਜਾਂਦਾ, ਆਹ ਚੱਕੋ ਸਬੂਤ, ਆਹ ਚੱਕੋ ਸਬੂਤ, ਦੇਖੋ ਮੈਂ ਸਹੀ ਆ ਰਿਹਾ ਉਹਦਾ ਜਿਹੜਾ ਸਬੂਤ ਆ। ਉਹਨਾਂ ਵੱਲੋਂ ਕੁਛ ਨਹੀਂ ਹੋਇਆ। ਇਹ ਸੇਮ ਚੀਜ਼ ਤੁਹਾਨੂੰ ਜਿਹੜੀ ਆ ਉਹ ਪੋਲੀਟੀਸ਼ੀਅਨਸ ਦੇਖਣ ਨੂੰ ਮਿਲੂਗੀ। ਇੱਕ ਪੋਲੀਟੀਕਲ ਬੰਦਾ ਦੂਜੇ ਪੋਲੀਟੀਕਲ ਬੰਦੇ ਤੇ ਐਲੀਗੇਸ਼ਨ ਲਾਉਂਦਾ, ਉਹ ਦੂਜਾ ਜਿਹੜਾ ਵਾ ਉਹ ਉਹਦੇ ਤੇ ਲਾਉਂਦਾ, ਕੋਈ ਵੀ ਸਬੂਤ ਪੇਸ਼ ਨਹੀਂ ਕਰਦਾ ਜ਼ਿਆਦਾਤਰ, ਸਿਰਫ ਬਸ ਇੱਕ ਦੂਜੇ ਤੇ ਉਹ ਵਾਰ ਚੱਲਦਾ ਰਹਿੰਦਾ ਵਾ। ਸੋ ਪੰਜਾਬੀਆਂ ਨੂੰ ਸਮਝਣ ਦੀ ਲੋੜ ਆ ਕਿ ਆਪਾਂ ਠੀਕ ਆ, ਆਪਾਂ ਸੱਚੇ ਸੁੱਚੇ ਦਿਲ ਦੇ ਲੋਕ ਆ, ਆਪਾਂ ਭਾਵੁਕ ਜਲਦੀ ਹੋ ਜਾਂਦੇ ਆ, ਆਪਾਂ ਭੋਲੇ ਜ਼ਿਆਦਾ ਵਾਂ, ਪਰ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਵੱਲ ਵੀ ਆਪਾਂ ਨੂੰ ਧਿਆਨ ਦੇਣਾ ਚਾਹੀਦਾ। ਆਪਾਂ ਨੂੰ ਥੋੜ੍ਹਾ ਜਿਹਾ ਘੋਖਣਾ ਚਾਹੀਦਾ। ਆਏ ਨਹੀਂ ਕਿਸੇ ਬੰਦੇ ਨੇ ਕਹਿਤਾ ਤੇ ਆਪਾਂ ਮੰਨ ਲਿਆ। ਜਾਂ ਤਾਂ ਹੋਵੇ ਕੋਈ ਸੰਤ ਮਹਾਤਮਾ ਵੀ, ਬਹੁਤ ਉੱਚੀ ਸ਼ਖਸੀਅਤ ਆ, ਪਰ ਆਮ ਜਿਹੇ ਲੋਕਾਂ 'ਤੇ ਵਿਸ਼ਵਾਸ ਕਰਨਾ ਬਹੁਤ ਔਖਾ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਜਦੋਂ ਵੀ ਪਾਵਰ ਦੀ ਗੱਲ ਆਉਂਦੀ ਆ ਨਾ, ਜਦੋਂ ਵੀ ਪੈਸੇ ਦੀ ਗੱਲ ਆਉਂਦੀ ਆ, ਉਦੋਂ ਤੁਹਾਨੂੰ ਬਹੁਤ ਹੀ ਸੰਭਲ ਕੇ ਕਿਸੇ 'ਤੇ ਭਰੋਸਾ ਕਰਨਾ ਚਾਹੀਦਾ ਵਾ। ਪੈਸਾ ਤੇ ਪਾਵਰ ਬੰਦੇ ਨੂੰ ਕਿਸੇ ਵੀ ਹੱਦ ਤੱਕ ਗਿਰਾ ਸਕਦੀ ਹੈ, ਕੋਈ ਵੀ ਬੰਦਾ ਹੋਵੇ ਦੁਨੀਆ ਦੇ ਵਿੱਚ। ਜੇ ਉਹ ਬੰਦੇ ਕੋਲ ਪਾਵਰ ਹੈ ਜਾਂ ਪਾਵਰ ਪਿੱਛੇ ਭੱਜਦਾ ਪਿਆ, ਜਾਂ ਉਸ ਬੰਦੇ ਕੋਲ ਬਹੁਤ ਜ਼ਿਆਦਾ ਪੈਸਾ ਵਾ ਜਾਂ ਪੈਸੇ ਪਿੱਛੇ ਭੱਜੀ ਜਾਂਦਾ, ਫਿਰ ਉਹਦੇ ਲਈ ਸਹੀ ਗਲਤ ਕੀ ਹੁੰਦਾ ਵਾ ਉਹ ਮਾਇਨੇ ਨਹੀਂ ਰੱਖਦਾ। ਉਹਦੇ ਲਈ ਮਾਇਨੇ ਰੱਖਦਾ ਵਾ ਕਿ ਮੇਰੇ ਕੋਲ ਪਾਵਰ ਆ ਜੇ ਹੋਰ, ਮੇਰੇ ਕੋਲ ਪੈਸਾ ਹੋਰ ਆ ਜੇ। ਇਹ ਜਿਹੜੀ ਹੋਰ ਦੀ ਭੁੱਖ ਆ, ਇਹ ਉਹਨਾਂ 'ਚ ਹਮੇਸ਼ਾ ਰਹਿੰਦੀ ਆ। ਸੋ ਜਿੰਨੇ ਵੀ ਹੈਗੇ ਆ NGOs ਜਾਂ ਸਮਾਜ ਸੇਵੀ ਕਹਿ ਲਓ, ਇਹਨਾਂ ਸਾਰਿਆਂ ਦਾ ਫਰਜ਼ ਆ ਕਿ ਇਹ ਆਪਣਾ ਜਿਹੜਾ ਚਿੱਠਾ ਵਾ ਉਹ ਲੋਕਾਂ ਸਾਹਮਣੇ ਰੱਖਣ। ਇੱਕ ਗੁਰਦੁਆਰਾ ਜੀ ਕੈਨੇਡਾ ਦੇ ਵਿੱਚ, ਉਹ ਕੀ ਕਰਦੇ ਆ, ਜਿਹੜਾ ਵੀ ਉਹਨਾਂ ਦਾ ਡੋਨੇਸ਼ਨ ਹੁੰਦਾ ਨਾ, ਜਾਂ ਜਿੱਥੇ ਵੀ ਪੈਸੇ ਉਹਨਾਂ ਨੇ ਖਰਚੇ, ਉਹ ਸਾਰਾ ਇੰਟਰਨੈਟ 'ਤੇ ਪਾਇਆ ਹੁੰਦਾ ਉਹਨਾਂ ਨੇ ਆਪਣੀ ਵੈਬਸਾਈਟ 'ਤੇ, ਕਿ ਹਾਂ ਭਾਈ ਗੋਲਕ ਦੇ ਵਿੱਚ ਇੰਨੇ ਪੈਸੇ ਆਏ, ਇੰਨੇ ਪੈਸੇ ਅਸੀਂ ਇੱਥੇ ਲਾਏ, ਇੰਨੇ ਪੈਸੇ ਅਸੀਂ ਇੱਥੇ ਲਾਏ। ਇਹ ਜਿਹੜੀ ਪਾਰਦਰਸ਼ਤਾ ਨਾ, ਇਹ ਹੋਣੀ ਚਾਹੀਦੀ ਆ ਹਮੇਸ਼ਾ। ਇਹ ਸਿਰਫ NGO ਦੇ ਵਿੱਚ ਨਹੀਂ, ਹੋਰ ਜਿੰਨੇ ਵੀ ਗੁਰਦੁਆਰੇ ਆ, ਜਾਂ ਸ਼੍ਰੋਮਣੀ ਕਮੇਟੀ ਦੀ ਆਪਾਂ ਗੱਲ ਕਰ ਲੈਂਦੇ ਹਾਂ। ਸ਼੍ਰੋਮਣੀ ਕਮੇਟੀ ਤਾਂ ਸਿੱਖਾਂ ਦੀ ਸੰਸਥਾ ਮੰਨਦੇ ਆ ਨਾ ਆਪਾਂ। ਸ਼੍ਰੋਮਣੀ ਕਮੇਟੀ ਦੇ ਵਿੱਚ ਹੈਗਾ ਕਿ ਨਹੀਂ ਮੈਨੂੰ ਨਹੀਂ ਪਤਾ, ਪਰ ਇਹ ਜ਼ਰੂਰ ਹੋਣਾ ਚਾਹੀਦਾ ਕਿ ਭਾਈ ਸਾਡੇ ਕੋਲ ਇੰਨੇ ਪੈਸੇ ਆਏ, ਇੰਨੇ ਪੈਸੇ ਅਸੀਂ ਇੱਥੇ ਲਾਏ, ਇੰਨੇ ਪੈਸੇ ਅਸੀਂ ਇੱਥੇ ਲਾਏ। ਉਹਨਾਂ ਨੂੰ ਅਪਡੇਟ ਕਰਦੇ ਰਹਿਣਾ ਚਾਹੀਦਾ, ਮੇਬੀ ਮਹੀਨੇ ਬਾਅਦ ਜਾਂ ਫਿਰ 2 ਹਫ਼ਤਿਆਂ ਬਾਅਦ ਉਹ ਆਪਣੀ ਵੈਬਸਾਈਟ 'ਤੇ ਪਾਉਣ, ਤਾਂ ਕਿ ਜਿਹੜਾ ਵਿਸ਼ਵਾਸ ਆ ਨਾ, ਉਹ ਸਿੱਖਾਂ ਦਾ ਵਿਸ਼ਵਾਸ, ਜਿਹੜੀਆਂ ਸਿੱਖ ਆਰਗੇਨਾਈਜੇਸ਼ਨਸ ਆ ਉਹਨਾਂ 'ਤੇ ਬਣਿਆ ਰਹੇ।
ਆਏ ਨਹੀਂ ਮੈਂ ਕਹਿ ਰਿਹਾ ਕਿ ਇਕੱਲਾ NGO ਨਹੀਂ ਕਰਨਾ ਚਾਹੀਦਾ, ਜਿੱਥੇ ਵੀ ਪੈਸੇ ਦੀ ਗੱਲ ਹੁੰਦੀ ਆ ਉੱਥੇ ਪਾਰਦਰਸ਼ਤਾ ਹੋਣੀ ਚਾਹੀਦੀ ਆ ਕਿ ਇੰਨੇ ਇੰਨੇ ਪੈਸੇ ਲੱਗ ਗਏ, ਇੰਨੇ ਇੰਨੇ ਰਹਿ ਗਏ, ਇਹ ਆਪਾਂ ਇੱਥੇ ਲਾਉਣੇ ਆ। ਸੋ ਰੀਸੈਂਟਲੀ ਇੱਕ ਫਿਰ ਇੰਟਰਵਿਊ ਵੀ ਦੇਖੀ ਗੋਲਡੀ ਦੀ, ਉਹ 'ਚ ਉਹ ਇਹ ਕਹਿ ਰਿਹਾ ਵਾ ਕਿ ਮੈਂ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਕੰਮ ਕਰਦਾ, ਲੋਕਾਂ ਨੂੰ ਤਾਂ ਕਰਕੇ ਕਈਆਂ ਨੂੰ ਪ੍ਰੋਬਲਮ ਆ। ਇੱਥੇ ਇੱਕ ਗੱਲ ਧਿਆਨ ਦੇਣ ਵਾਲੀ ਹੈ ਕਿ ਜਿਹੜੀ ਪੰਜਾਬ ਪੁਲਿਸ ਆ ਨਾ, ਉਹਦਾ ਅਕਸ ਬਹੁਤ ਬੁਰਾ ਵਾ। ਆਪਾਂ 80 ਤੇ 90 ਦੇ ਦਹਾਕਿਆਂ 'ਚ ਦੇਖਿਆ ਹੀ ਆ ਕੀ ਹੋਇਆ ਵਾ। ਹੁਣ ਵੀ ਦੇਖੋ ਉਹਨਾਂ ਦੀ ਕੋਈ ਨਾ ਕੋਈ ਕਰਤੂਤਾਂ ਸਾਹਮਣੇ ਆਉਂਦੀ ਰਹਿੰਦੀਆਂ। ਪਿੱਛੇ ਜੇ ਇੱਕ ਆਈ ਸੀਗੀ ਖਬਰ ਕਿ ਪਿਓ ਪੁੱਤ ਨੂੰ ਨੰਗਾ ਕੀਤਾ ਉਹਨਾਂ ਨੇ ਥਾਣੇ ਦੇ ਵਿੱਚ। ਕਿਤੇ ਆਏ ਤਾਂ ਨਹੀਂ ਕਿ ਇਹਨਾਂ NGOs ਦੇ ਰਾਹੀਂ ਜਾਂ ਫਿਰ ਹੋਰ ਵੀ ਜਿਹੜੇ ਇਹੋ ਜਿਹੇ ਕਈ ਕੰਮ ਹੋ ਸਕਦੇ ਆਪਾਂ ਨੂੰ ਸ਼ਾਇਦ ਨਾ ਪਤਾ ਹੋਵੇ, ਉਹਨਾਂ ਰਾਹੀਂ ਪੰਜਾਬ ਪੁਲਿਸ ਦੇ ਅਕਸ ਨੂੰ ਸੁਧਾਰਨ ਦੀ ਗੱਲ ਹੋ ਰਹੀ ਆ ਕਿ ਲੋਕਾਂ ਦੇ ਮਨਾਂ ਦੇ ਵਿੱਚ ਬਣ ਜੇ ਕਿ ਹਾਂ ਭਾਈ ਦੇਖੋ ਪੰਜਾਬ ਪੁਲਿਸ ਜਿਹੜੇ ਆ ਉਹ ਮਿਹਨਤੀ ਵੀ ਬਹੁਤ ਹੁੰਦੇ ਆ। ਤੁਸੀਂ ਇਹ ਦੇਖੋ ਕਿ ਗੋਲਡੀ ਜਿਹੜਾ ਵਾ ਉਹ ਪੰਜਾਬ ਪੁਲਿਸ ਦਾ ਬੰਦਾ ਵਾ, ਇੰਨੇ ਵੱਡੇ ਲੈਵਲ ਤੇ ਇਹ ਹੋ ਰਿਹਾ, ਹਰ ਰੋਜ਼ ਕੋਈ ਨਾ ਕੋਈ ਬਿਆਨ ਆ ਜਾਂਦਾ ਵਾ PP ਗੋਲਡੀ ਹੋਣਾ ਦਾ, ਪੁਨੀਤ ਦਾ, ਜਾਂ ਫਿਰ ਉੱਧਰ ਜਿੰਦ ਵਡਾਲੀ ਹੋਣਾ ਦਾ, ਬਘੇਲ ਸਿੰਘ ਹੋਣਾ ਦਾ, ਜਾਂ ਹੋਰ ਵੀ ਜਿੰਨੇ ਲੋਕ ਹੈਗੇ ਆ। ਇੰਨਾ ਕੁਛ ਚੱਲ ਰਿਹਾ, ਇੰਨੇ ਪੈਸਿਆਂ ਦੀ ਗੱਲ ਹੋ ਰਹੀ ਆ। ਪੰਜਾਬ ਪੁਲਿਸ ਦੇ ਜਿਹੜੇ ਵੱਡੇ ਆਫਿਸਰ ਉਹਨਾਂ ਦਾ ਧਿਆਨ ਹੀ ਨਹੀਂ ਹੈਗਾ ਇੱਧਰ, ਜਾਂ ਫਿਰ ਇਹ ਸਾਰੀ ਮਿਲੀ ਭੁਗਤ ਆ ਕਿ ਕੋਈ ਨਾ ਸਾਨੂੰ ਵੀ ਕੁਛ ਨਾ ਕੁਛ ਮਿਲ ਰਿਹਾ ਵਾ ਜੇ ਉਹ ਖਾ ਰਿਹਾ ਵਾ ਤਾਂ। ਕਿਉਂਕਿ ਆਪਣੇ ਬੰਦੇ ਨੂੰ ਤਾਂ ਥੋੜ੍ਹਾ ਜਿਹਾ ਉਹਨਾਂ ਨੂੰ ਕਰਨਾ ਚਾਹੀਦਾ ਕਿ ਦੇਖੀਏ ਕਿ ਭਾਈ ਇਹ ਸਹੀ ਕੰਮ ਕਰਦਾ ਜਾਂ ਗਲਤ ਕੰਮ ਕਰਦਾ। ਨਾਲ ਹੀ ਪੁਨੀਤ ਦੀ ਫਿਰ ਉਹ ਚੈੱਕ ਕਰ ਲੈਣ। ਬਹੁਤ ਕੁਛ ਹੋ ਸਕਦਾ ਵਾ। ਜਿਹੜਾ ਪੰਜਾਬ ਪੁਲਿਸ ਆ ਨਾ, ਦੇਖੋ ਉਹਨਾਂ ਕੋਲ ਬਹੁਤ ਸਾਰੀ ਪਾਵਰ ਆ, ਜੇ ਉਹ ਚਾਹੁਣ ਤਾਂ ਬਹੁਤ ਸਾਰੀਆਂ ਚੀਜ਼ਾਂ ਸਹੀ ਕਰ ਸਕਦੇ ਆ। ਗਲਤਾਂ ਉਹਨਾਂ ਨੇ ਕਰ ਲਈਆਂ, ਗਲਤ ਤਾਂ ਉਹਨਾਂ ਨੇ ਬਹੁਤ ਆਪਣਾ ਨਾਮ ਖੱਟਿਆ ਹੋਇਆ ਵਾ। ਸਹੀ ਚੀਜ਼ਾਂ ਕਿੰਨੀਆਂ ਕਰਦੀਆਂ ਇਹ ਆਪਾਂ ਨੂੰ ਪਤਾ ਲੱਗ ਹੀ ਜਾਣਾ ਵਾ। ਦੇਖ ਲੈਂਦੇ ਹਾਂ ਕੁਛ ਕੁ ਸਾਲ ਹੋਰ ਕਿ ਇਹਨਾਂ ਦਾ ਅਕਸ ਵਿਗੜਦਾ ਹੋਰ ਜਾਂ ਸੁਧਰਦਾ ਹੋਰ। ਸੋ ਧਿਆਨ ਰੱਖੋ ਇਹਨਾਂ ਦਾ ਕਿ ਜੇ ਤੁਸੀਂ ਕਿਸੇ ਨੂੰ ਪੈਸੇ ਦਿੰਦੇ ਆ, ਕੋਈ ਆਰਗੇਨਾਈਜੇਸ਼ਨ ਨੂੰ, ਕੋਈ ਸਮਾਜ ਸੇਵੀ ਨੂੰ, ਤੇ ਉਹਨੂੰ ਪੈਸੇ ਦਿਓ ਜਿਹੜਾ ਤੁਹਾਨੂੰ ਲੱਗੇ ਕਿ ਹਾਂ ਭਾਈ ਇਹ ਪਾਰਦਰਸ਼ਤਾ ਹੈਗੀ, ਇਹ ਸਹੀ ਜਗ੍ਹਾ ਤੇ ਪੈਸੇ ਲਾਉਂਦਾ, ਇਹ ਵੇਰਵਾ ਵੀ ਦਿੰਦਾ ਵਾ। ਹੋਰ ਕਿਸੇ ਨੂੰ ਦੇਣ ਦੀ ਲੋੜ ਨਹੀਂ। ਤੀਜਾ ਨੁਕਤਾ ਹੈਗਾ, ਇਹ ਕਾਫੀ ਪੁਰਾਣੀ ਖਬਰ ਐਕਚੁਅਲੀ, ਪਰ ਮੈਂ ਸੋਚਿਆ ਆਪਾਂ ਇਹਦੇ ਬਾਰੇ ਵੀ ਗੱਲ ਕਰ ਲਈਏ। ਉਹ ਹੈਗਾ ਕਿ ਗੁਰੂ ਸਾਹਿਬ ਦੇ ਸਰੂਪਾਂ ਦਾ ਚੋਰੀ ਹੋਣਾ ਵੀ ਕਿੰਨੀ ਮਾੜੀ ਗੱਲ ਆ। ਦੇਖੋ ਆਪਾਂ ਨੂੰ ਪਤਾ ਹੀ ਨਹੀਂ ਕਿ ਗੁਰੂ ਸਾਹਿਬ ਦੇ ਸਰੂਪ ਜਿਹੜੇ ਆ ਉਹ ਕਿੱਥੇ ਚਲੇ ਗਏ। ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ ਬਾਈਬਲ ਕਲਾਂ ਦੇ ਵਿੱਚ, ਆਪਾਂ ਸਾਰੇ ਇਕੱਠੇ ਹੋ ਜਾਂਦੇ ਆ ਕਿ ਨਹੀਂ ਆਪਾਂ ਹੁਣ ਜਿਹੜਾ ਵਾ ਉਹ ਪਹਿਰੇ ਤੇ ਰਿਹਾ ਕਰਾਂਗੇ, ਆਪਾਂ ਧਿਆਨ ਰੱਖਿਆ ਕਰਾਂਗੇ ਗੁਰਦੁਆਰੇ ਸਾਹਿਬਾਨਾਂ ਦਾ। ਇੱਕ ਪਿੰਡ ਦੇ ਵਿੱਚ ਵੀ ਇੱਕ ਸਰੂਪ ਜਿਹੜਾ ਵਾ ਉਹ ਚੱਕਿਆ ਗਿਆ ਵਾ, ਵੀਡੀਓ ਦੇਖਣ ਨੂੰ ਮਿਲੀ ਸੀ। ਆਪਾਂ ਕਹਿੰਦੇ ਕਿ ਆਪਾਂ ਧਿਆਨ ਰੱਖਿਆ ਕਰਾਂਗੇ, ਪਹਿਰੇ ਦਿਆ ਕਰਾਂਗੇ, ਉਹ ਉੱਥੇ ਹੀ ਰਹਿ ਗਈਆਂ ਗੱਲਾਂ। ਇਹ ਜਿਹੜੇ ਸਰੂਪ ਚੋਰੀ ਹੋਏ ਆ ਜਾਂ ਫਿਰ ਵੇਰਵਾ ਨਹੀਂ ਹੈਗਾ ਕਹਿ ਲਓ, ਸ਼੍ਰੋਮਣੀ ਕਮੇਟੀ ਦੀ ਗੱਲ ਹੋਵੇ ਜਾਂ ਫਿਰ ਉਸ ਖਾਸ ਪਿੰਡ ਦੀ ਗੱਲ ਹੋਵੇ, ਇਹਨਾਂ ਦਾ ਕੌਣ ਜ਼ਿੰਮੇਵਾਰ ਆ? ਜਿਹੜੇ ਪੁਰਾਤਨ ਸਰੂਪ ਆ ਨਾ ਗੁਰੂ ਮਹਾਰਾਜ ਦੇ ਜਾਂ ਫਿਰ ਪੁਰਾਤਨ ਸਰੋਤ ਆ, ਉਹ ਆਪਣੇ ਲਈ ਸਾਂਭਣੇ ਬਹੁਤ ਜ਼ਿਆਦਾ ਜ਼ਰੂਰੀ ਆ। ਤੁਸੀਂ ਸੋਚ ਨਹੀਂ ਸਕਦੇ ਜੇ ਆਪਾਂ ਉਹ ਨਾ ਸਾਂਭੇ ਤਾਂ ਕੀ ਕੁਛ ਹੋ ਸਕਦਾ ਵਾ ਆਉਣ ਵਾਲੇ ਸਮੇਂ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਯਾਦ ਹੋਊ ਜਦੋਂ 84 ਵੇਲੇ ਹਮਲਾ ਹੋਇਆ ਦਰਬਾਰ ਸਾਹਿਬ ਤੇ, ਇੱਕ ਮੇਨ ਕਾਰਨ ਜਿਹੜਾ ਉਹਨਾਂ ਨੇ ਦੱਸਿਆ ਸੀ ਉਹ ਇਹ ਸੀ ਕਿ ਦੇਖੋ ਜੀ ਸਿੰਘਾਂ ਨੇ ਹਥਿਆਰ ਰੱਖੇ ਆ ਜਾਂ ਭਿੰਡਰਾਂ ਵਾਲੀ ਸੰਤ ਅੰਦਰ ਆ। ਪਰ ਜਿਹੜੀ ਸਿੱਖ ਰੈਫਰੈਂਸ ਲਾਇਬ੍ਰੇਰੀ ਆ ਉਹਨੂੰ ਅੱਗ ਕਿਉਂ ਲਾਈ ਗਈ? ਫਿਰ ਕਿੰਨੇ ਪੁਰਾਤਨ ਉਹ 'ਚ ਆਪਣੇ ਡਾਕੂਮੈਂਟਸ ਪਏ ਸੀਗੇ। ਕਈ ਡਾਕੂਮੈਂਟਸ ਦਾ ਹਜੇ ਤੱਕ ਪਤਾ ਨਹੀਂ ਚੱਲਿਆ ਆਪਾਂ ਨੂੰ। ਕਈ ਕਹਿੰਦੇ ਆ ਕਿ ਅਸੀਂ ਮੋੜ ਤੇ, ਕਹਿੰਦੇ ਕਿ ਨਹੀਂ ਮੋੜੇ। ਜਦੋਂ ਵੀ ਕਿਸੇ ਕੌਮ ਤੇ ਹਮਲਾ ਕਰਨਾ ਨਾ, ਤੁਸੀਂ ਉਹਨੂੰ ਮਲੀਆ ਮੇਟ ਕਰਨਾ ਵਾ। ਜਿਹੜਾ ਉਹਦਾ ਇਤਿਹਾਸ ਆ, ਜਿਹੜਾ ਉਹਦੇ ਪੁਰਾਤਨ ਸਰੋਤ ਆ, ਤੁਸੀਂ ਹਮੇਸ਼ਾ ਉਹਨੂੰ ਜਿਹੜਾ ਵਾ ਇੱਧਰ ਉੱਧਰ ਕਰ ਦਿਓ। ਉਹ ਆਪਣਾ ਬੇਸ ਆ। ਜੇ ਆਪਣਾ ਬੇਸ ਹੀ ਨਹੀਂ ਰਿਹਾ, ਆਪਣਾ ਬੇਸ ਹੀ ਹਿੱਲ ਗਿਆ, ਫਿਰ ਸਿੱਖੀ ਕਹਿੰਦੇ ਤੇ ਖੜੀ ਹੋਊਗੀ। ਦੂਜੀ ਐਗਜ਼ਾਮਪਲ ਤੁਹਾਨੂੰ ਮੈਂ ਇੱਕ ਹੋਰ ਦਿੰਦਾ। ਬਹੁਤ ਸਾਰੇ ਜਿਹੜੇ 20ਵੀਂ ਸਦੀ ਦੇ ਵਿਦਵਾਨ ਸੀਗੇ ਨਾ ਜਾਂ ਰਾਈਟਰ ਕਹਿ ਲਓ, ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਕਿ ਭਾਈ ਬਾਲਾ ਐਗਜ਼ਿਸਟ ਹੀ ਨਹੀਂ ਕਰਦਾ। ਉਹਦਾ ਕੀ ਕਾਰਨ ਸੀਗਾ? ਉਹਦਾ ਮੇਨ ਕਾਰਨ ਇਹ ਸੀਗਾ ਕਿ ਭਾਈ ਬਾਲੇ ਵਾਲੀ ਜਨਮ ਸਾਖੀ ਜਿਹੜੀਆਂ ਇਹੋ ਜਿਹੀਆਂ ਸਾਖੀਆਂ ਸੀਗੀਆਂ ਜਿਹੜੀਆਂ ਗੁਰੂ ਸਾਹਿਬ ਦੇ ਅਕਸ ਨੂੰ ਮੈਲਾ ਕਰਦੀਆਂ ਸੀਗੀਆਂ।
ਜਾਂ ਫਿਰ ਉਹ ਕਹਿ ਦਿੰਦੇ ਸੀਗੇ ਜੀ ਦੇਖੋ ਇਸ ਜਗ੍ਹਾ ਤੇ ਭਾਈ ਬਾਲੇ ਦਾ ਨਾਂ ਲਿਖਿਆ, ਤੇ ਆਪਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਗੱਲ ਕਰੀਏ, ਜਾਂ ਫਿਰ ਹੋਰ ਜਨਮ ਸਾਖੀਆਂ ਦੀ ਗੱਲ ਕਰੀਏ। ਹੋਰ ਸਾਖੀਆਂ ਦੇ ਵਿੱਚ ਵਲੈਤ ਵਾਲੀ ਜਨਮ ਸਾਖੀ 'ਚ ਨਹੀਂ ਹੈਗਾ ਉਹਨਾਂ ਦਾ ਨਾਮ, ਭਾਈ ਮਣੀ ਸਿੰਘ ਜੀ ਵਾਲੀ ਜਨਮ ਸਾਖੀ ਦੇ ਵਿੱਚ ਤਾਂ ਹੈਗਾ। ਮਿਹਰਬਾਨ ਵਾਲੀ ਜਨਮ ਸਾਖੀ ਮੈਂ ਹਜੇ ਪੜ੍ਹੀ ਨਹੀਂ ਗੀ। ਉਵੇਂ ਹੀ ਫਿਰ ਮਹਿਮਾ ਪ੍ਰਕਾਸ਼ ਦੇ ਵਿੱਚ ਵੀ ਉਹਨਾਂ ਦਾ ਨਾਮ ਆਉਂਦਾ ਵਾ। ਕਈ ਕਹਿੰਦੇ ਮਹਿਮਾ ਪ੍ਰਕਾਸ਼ ਨਾਮ ਨਹੀਂ ਹੈਗਾ, ਮਹਿਮਾ ਪ੍ਰਕਾਸ਼ 'ਚ ਵੀ ਹੈਗਾ ਵਾ। ਜਦੋਂ ਆਪਾਂ ਗੁਰੂ ਨਾਨਕ ਪ੍ਰਕਾਸ਼ ਪੜ੍ਹਦੇ ਹਾਂ ਨਾ, ਭਾਈ ਸੰਤੋਖ ਸਿੰਘ ਜੀ ਨੇ ਜਿਹੜਾ ਲਿਖਿਆ, ਉਹਦੇ ਵਿੱਚ ਉਹ ਕਹਿੰਦੇ ਆ ਕਿ ਜਿਹੜੀ ਓਰੀਜਨਲ ਜਨਮ ਸਾਖੀ ਸੀ ਨਾ, ਉਹ ਉਹਨਾਂ ਨੇ ਹੇਰ-ਫੇਰ ਕਰਤਾ ਉਹਦਾ, ਤੇ ਉਹਦੀ ਜਗ੍ਹਾ ਤੇ ਇੱਕ ਹੋਰ ਜਨਮ ਸਾਖੀ ਪ੍ਰਚਲਿਤ ਕਰਤੀ, ਉਹ 'ਚ ਗਲਤ ਗੱਲਾਂ ਵੀ ਲਿਖਤੀਆਂ। ਪਹਿਲਾ ਕੰਮ ਕੀ ਕੀਤਾ, ਓਰੀਜਨਲ ਜਨਮ ਸਾਖੀ ਨੂੰ ਇੱਧਰ ਉੱਧਰ ਕਰਤਾ ਜਾਂ ਡਿਸਟਰੋਏ ਕਰਤੀ ਕਹਿ ਲਓ, ਫਿਰ ਨਵੀਂ ਚੀਜ਼ ਪ੍ਰਚਲਿਤ ਕੀਤੀ। ਇਵੇਂ ਤਾਂ ਨਹੀਂ ਕਿਤੇ ਸਰੂਪਾਂ ਦੇ ਨਾਲ ਹੋ ਰਿਹਾ, ਜਾਂ ਫਿਰ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ ਜਿਹੜੀ ਅੱਗ ਲੱਗੀ ਸੀ, ਕਿ ਜਿਹੜੇ ਪੁਰਾਣੀਆਂ ਚੀਜ਼ਾਂ ਤੁਹਾਨੂੰ ਉਹ ਅਸੀਂ ਡਿਸਟਰੋਏ ਕਰ ਦੇਣੀਆਂ, ਉਸ ਤੋਂ ਬਾਅਦ 'ਚ ਨਵੀਆਂ ਚੀਜ਼ਾਂ ਅਸੀਂ ਪ੍ਰਚਲਿਤ ਕਰ ਦੇਣੀਆਂ। ਇੱਕ ਹੋਰ ਵੀ ਕਿਸੇ ਦਾ ਬਿਆਨ ਆਇਆ ਕਿ ਜਿਹੜੇ ਸਰੂਪ ਚੋਰੀ ਹੋਏ ਆ ਜਾਂ ਜਿਨ੍ਹਾਂ ਦਾ ਵੇਰਵਾ ਨਹੀਂ ਮਿਲਦਾ, ਉਹ ਨਾਗਪੁਰ ਪਹੁੰਚ ਗਏ। ਪਹਿਲੀ ਗੱਲ ਦੇਖੋ ਜੀ, ਇਹੋ ਜਿਹੀਆਂ ਜਦੋਂ ਗੱਲਾਂ ਆਉਂਦੀਆਂ ਨਾ, ਜਦੋਂ ਆਪਾਂ ਧਰਮ ਦੀ ਗੱਲ ਕਰਦੇ ਹਾਂ, ਜਦੋਂ ਆਪਾਂ ਗੁਰੂ ਸਾਹਿਬ ਦੇ ਸਰੂਪਾਂ ਦੀ ਗੱਲ ਕਰਦੇ ਹਾਂ, ਇਤਿਹਾਸ ਦੀ ਗੱਲ ਕਰਦੇ ਹਾਂ, ਗੁਰਬਾਣੀ ਦੀ ਗੱਲ ਕਰਦੇ ਹਾਂ, ਤਾਂ ਆਪਾਂ ਨੂੰ ਕੋਈ ਇਹੋ ਜਿਹਾ ਬਿਆਨ ਨਹੀਂ ਦੇਣਾ ਚਾਹੀਦਾ ਜਿਹੜਾ ਬਹੁਤ ਹੀ ਗਲਤ ਹੋਵੇ ਜਾਂ ਜਿੰਦਾ ਕੋਈ ਬੇਸ ਨਾ ਹੋਵੇ। ਹੁਣ ਜੇ ਮੰਨ ਲਓ ਕਿ ਤੁਹਾਡੀ ਗੱਲ ਸਹੀ ਆ ਕਿ ਉਹ ਜਿਹੜੇ ਸਰੂਪ ਆ ਉਹ ਨਾਗਪੁਰ ਪਹੁੰਚ ਕੇ, ਇਹਦਾ ਸਬੂਤ ਤੁਸੀਂ ਦਿੱਤਾ। ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਗਲਤ ਹੋਣ। ਜੇ ਨਾਗਪੁਰ ਰੀਅਲੀ ਪਹੁੰਚੇ ਹੋਏ ਆ ਤਾਂ ਉਹਨਾਂ ਦਾ ਸਬੂਤ ਦਿਓ, ਫਿਰ ਤਾਂ ਬਹੁਤ ਵੱਡੀ ਗੱਲ ਬਣ ਜੂਗੀ ਇਹ ਕਿ ਗੁਰੂ ਸਾਹਿਬ ਦੇ ਸਰੂਪ ਨਾਗਪੁਰ ਪਹੁੰਚ ਗਏ। ਨਾਗਪੁਰ ਹੈ ਕਿ RSS ਦਾ ਅੱਡਾ, ਮੈਨੂੰ ਦੱਸਣ ਦੀ ਲੋੜ ਨਹੀਂ। ਇਹ ਬਿਆਨ ਉਹ ਦਿਓ ਜਿਨ੍ਹਾਂ ਦਾ ਕੋਈ ਬੇਸ ਹੋਵੇ ਤੇ ਜਿਹੜੇ ਸਹੀ ਹੋਣ ਤੇ ਸਹੀ ਜਗ੍ਹਾ ਤੇ ਦਿੱਤੇ ਹੋਣ। ਗਲਤ ਜਗ੍ਹਾ ਤੇ ਸਹੀ ਬਿਆਨ ਦੇਣਾ ਵੀ ਕਈ ਵਾਰੀ ਮਾੜਾ ਹੋ ਜਾਂਦਾ, ਆਪਾਂ ਇਹ ਦੇਖਿਆ ਹੀ ਹੈ ਜਥੇਦਾਰ ਇਕਬਾਲ ਸਿੰਘ ਦਾ। ਤੋ ਜਿੰਨੇ ਵੀ ਆਪਣੇ ਕੋਲ ਪੁਰਾਤਨ ਸਰੋਤ ਆ ਨਾ, ਉਹ ਸਾਰੇ ਡਿਜੀਟਾਈਜ਼ ਕਰਨੇ ਚਾਹੀਦੇ ਆ। ਆਹ ਪੰਜਾਬ ਡਿਜੀਟਲ ਲਾਇਬ੍ਰੇਰੀ ਕਰਕੇ ਇੱਕ ਸੰਸਥਾ ਹੈਗੀ ਆ, ਦੇਖੋ ਕਿੰਨੀਆਂ ਪੁਰਾਤਨ ਜਿਹੜੀਆਂ ਉਹਨਾਂ ਨੇ ਲਿਖਤਾਂ ਵਾ, ਹੱਥ ਲਿਖਤ ਲਿਖਤਾਂ ਵੀ ਹੈਗੀਆਂ ਜਾਂ ਹੋਰ ਪੁਰਾਣੀਆਂ ਕਿਤਾਬਾਂ, ਸਾਰੀਆਂ ਡਿਜੀਟਾਈਜ਼ ਕਰ ਦਿੱਤੇ ਆ। ਐਵੇਂ ਜਿਹੜਾ ਵਾ ਨਾ, ਸ਼੍ਰੋਮਣੀ ਕਮੇਟੀ ਦਾ ਇੰਨਾ ਵੱਡਾ ਬਜਟ ਆ, ਉਹ 'ਚੋਂ ਕੁਛ ਪੈਸਾ ਜਿਹੜਾ ਉਹ ਅਲੱਗ ਰੱਖਣਾ ਚਾਹੀਦਾ ਕਿ ਅਸੀਂ ਡਿਜੀਟਾਈਜ਼ ਕਰ ਰਹੇ ਹਾਂ, ਅਤੇ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਵਾ ਉਹ ਅਵੇਲੇਬਲ ਹੋਣੀ ਚਾਹੀਦੀ ਉਹਨਾਂ ਦੀ ਵੈਬਸਾਈਟ 'ਤੇ, ਤਾਂ ਕਿ ਜਿਹੜੇ ਸਿੱਖ ਆ, ਜਿਹੜੇ ਵਿਦਿਆਰਥੀ ਆ ਜਾਂ ਸਕਾਲਰ ਆ, ਉਹ ਪੜ੍ਹ ਸਕਣ ਕਿ ਹਾਂ ਭਾਈ ਇਹ ਜਿਹੜਾ ਵਾ ਇੱਕ ਪੁਰਾਤਨ ਸਰੋਤ ਹੈ, ਇਹ 'ਚ ਐਂ ਲਿਖਿਆ, ਇਹ ਇੱਕ ਹੋਰ ਪੁਰਾਤਨ ਸਰੋਤ ਹੈ, ਇਹ 'ਚ ਐਂ ਲਿਖਿਆ। ਇਹ ਬਹੁਤ ਜ਼ਿਆਦਾ ਹੈਲਪਫੁਲ ਹੋਊਗਾ, ਬਹੁਤ ਹੀ ਜ਼ਿਆਦਾ ਹੈਲਪਫੁਲ ਹੋਊਗਾ ਜੇ ਇਹੋ ਜਿਹੀ ਗੱਲ ਕੋਈ ਹੁੰਦੀ ਆਉਣ ਵਾਲੇ ਸਮੇਂ 'ਚ, ਕਿ ਉਹ ਗੁਰਬਾਣੀ ਦੀਆਂ ਪੋਥੀਆਂ ਹੋਣ ਜਾਂ ਇਤਿਹਾਸਕ ਦਸਤਾਵੇਜ਼ ਹੋਣ, ਉਹਨਾਂ ਦਾ ਡਿਜੀਟਲਾਈਜੇਸ਼ਨ ਕਰਕੇ ਉਹ ਆਪਣੀ ਵੈਬਸਾਈਟ 'ਤੇ ਪਾ ਰਹੇ ਆ। ਇਹ ਸੁਝਾਅ ਵੀ ਆ ਇੱਕ, ਜੇ ਮੰਨ ਲੈਣ ਤਾਂ ਸ਼੍ਰੋਮਣੀ ਕਮੇਟੀ ਵਾਲੇ, ਬਹੁਤ ਵਧੀਆ ਹੋ ਜਾਊਗਾ ਇਹ। ਅਖੀਰ ਤੇ ਮੈਂ ਇਹੀ ਕਹੂੰਗਾ ਕਿ ਆਪਣੇ ਜਿਹੜੇ ਪਿੰਡ ਆ ਜਾਂ ਸ਼ਹਿਰ ਆ, ਜਿੱਥੇ ਵੀ ਤੁਸੀਂ ਰਹਿੰਦੇ, ਗੁਰਦੁਆਰਾ ਸਾਹਿਬਾਨ ਆ, ਉੱਥੇ ਘੱਟੋ ਘੱਟ ਜਿਹੜੇ ਕੈਮਰੇ ਆ ਉਹ ਤਾਂ ਜ਼ਰੂਰ ਲੱਗੇ ਹੋਣ ਨਾ। ਜਿਸ ਨੂੰ ਐਂ ਲੱਗਦਾ ਕਿ ਨਹੀਂ ਭਾਈ, ਜੇ ਕਹੋਗੇ ਕਿ 24 ਘੰਟੇ ਅਸੀਂ ਨਿਗਾਹ ਰੱਖ ਸਕੀਏ, ਉਹ ਨਹੀਂ ਹੁੰਦਾ, ਕਈ ਵਾਰੀ ਇੱਧਰ ਉੱਧਰ ਜਾਣਾ ਜਾਂ ਕੋਈ ਗੱਲਾਂ ਚਲਾ ਲੈਂਦਾ ਜਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਹੋਣਗੀਆਂ, ਤਾਂ ਘੱਟੋ ਘੱਟ ਕੈਮਰਾ ਤਾਂ ਕੈਪਚਰ ਕਰੇ ਨਾ ਉਸ ਚੀਜ਼ ਨੂੰ। ਕੈਮਰੇ 'ਤੇ ਕਿੰਨਾ ਪੈਸਾ ਲੱਗ ਜੂਗਾ? 2000, 5000, 10000? ਇੰਨਾ ਕੁ ਤਾਂ ਕੋਈ ਵੀ ਜਿਹੜੀ ਕਮੇਟੀ ਆ ਇੱਕ ਗੁਰਦੁਆਰੇ ਦੀ, ਇੰਨਾ ਕੁ ਪੈਸਾ ਤਾਂ ਉਹ ਦੇ ਹੀ ਸਕਦੀ ਆ ਕਿ ਭਾਈ ਆਪਾਂ 2-3 ਕੈਮਰੇ ਲਵਾ ਲਈਏ ਤੇ ਆਪਾਂ ਨੂੰ ਸੌਖ ਹੋਊਗੀ ਜੇ ਕੋਈ ਇੱਧਰ ਉੱਧਰ ਦੀ ਗੱਲ ਹੋ ਜਾਂਦੀ ਆ। ਇਹ ਬੇਨਤੀ ਆ ਜੀ ਕਿ ਜਿੰਨੀਆਂ ਕਮੇਟੀਆਂ ਉਹ ਇਸ ਵੱਲ ਧਿਆਨ ਦੇਣ, ਕੈਮਰੇ ਵਗੈਰਾ ਲਾਉਣ। ਇੱਕ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਉੱਥੇ ਤਾਂ ਕੈਮਰਾ ਜ਼ਰੂਰ ਲੱਗਿਆ ਹੋਵੇ, ਬਾਕੀ ਹੋਰ ਕੋਈ ਆਉਂਦਾ ਜਾਂਦਾ ਜਿਹੜਾ ਵਾ ਉਹਨੂੰ ਵੀ ਕੈਪਚਰ ਕਰਨ ਲਈ ਕੈਮਰਾ ਲੱਗਿਆ ਹੋਵੇ। ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਅੰਮ੍ਰਿਤਸਰ, ਉੱਥੇ ਦੇਖੋ ਕੈਮਰੇ ਲੱਗੇ ਹੋਏ ਆ, ਨਾ ਉੱਥੇ ਕੈਮਰੇ। ਉਵੇਂ ਜਿਹੜੇ ਆਪਣੇ ਲੋਕਲ ਗੁਰਦੁਆਰੇ ਹੁੰਦੇ ਆ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਵਾ, ਉੱਥੇ ਕੈਮਰੇ ਜ਼ਰੂਰ ਲੱਗੇ ਹੋਣੇ ਚਾਹੀਦੇ ਆ ਤਾਂ ਕਿ ਆਪਾਂ ਨੂੰ ਹਰ ਇੱਕ ਚੀਜ਼ ਦਾ ਪਤਾ ਲੱਗ ਸਕੇ। ਚੌਥਾ ਪੁਆਇੰਟ ਜਿਹੜਾ ਮੈਂ ਡਿਸਕਸ ਕਰਨਾ ਚਾਹੁੰਦਾ ਜੀ ਅੱਜ, ਉਹ ਹੈਗਾ ਮੱਧ ਪ੍ਰਦੇਸ਼ ਦੀ ਗੱਲ ਆ
ਕਿ ਇੱਕ ਖਬਰ ਆਈ ਸੀਗੀ ਤੇ ਪਿਕਚਰ ਵੀ ਸੀਗੀ ਕਿ ਇੱਕ ਜਿਹੜਾ ਬੰਦਾ ਸੀਗਾ ਪੁਲਿਸ ਵਾਲਾ ਉਹ ਸਿੱਖ ਦੇ ਕੇਸ ਖਿੱਚ ਕੇ ਲੈ ਕੇ ਜਾ ਰਿਹਾ ਸੀਗਾ। ਕਿੰਨੀ ਮਾੜੀ ਗੱਲ ਆ। ਪੰਜਾਬ ਦੇ ਵਿੱਚ ਵੀ ਐਂ ਹੋਇਆ ਵਾ। ਐਂ ਨਹੀਂ ਕਿ ਪੰਜਾਬ ਪੁਲਿਸ ਨੇ ਬਹੁਤ ਚੰਗੇ ਕੰਮ ਕੀਤੇ ਆ, ਬਹੁਤ ਮਾੜੇ ਕੰਮ ਇਹਨਾਂ ਲੋਕਾਂ ਨੇ ਵੀ ਕੀਤੇ ਆ। ਪੰਜਾਬ ਪੁਲਿਸ ਨੇ ਵੀ ਐਂ ਕੀਤਾ ਵਾ। ਹੁਣ ਫਿਰ ਕਹਿੰਦੇ ਆ ਉਸ ਬੰਦੇ ਨੂੰ ਜਿਹੜਾ ਵਾ ਉਹ ਮੁਅੱਤਲ ਕਰਤਾ, ਸਸਪੈਂਡ ਕਰਤਾ ਉਹਨੂੰ। ਪਰ ਉਹਦੇ ਨਾਲ ਕੀ ਹੋਇਆ? ਇੱਕ ਇਹ ਚੀਜ਼ ਦੇਖੋ ਕਿ ਜੇ ਪੁਲਿਸ ਵਾਲਾ ਕੋਈ ਗਲਤ ਗੱਲ ਕਰਦਾ ਨਾ ਉਹਨੂੰ ਸਸਪੈਂਡ ਕਰ ਦਿੰਦੇ ਆ। ਜੇ ਇੱਕ ਆਮ ਇਨਸਾਨ ਆਪਣੇ ਵਰਗਾ ਕੋਈ ਗਲਤ ਕੰਮ ਕਰੇ ਉਹ 'ਤੇ ਪਰਚਾ ਦਰਜ ਹੁੰਦਾ। ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਜਿਹੜਾ ਪਰਚਾ ਵਾ ਉਹ ਉਸ ਬੰਦੇ 'ਤੇ ਕਿਉਂ ਨਹੀਂ ਦਰਜ ਹੋਇਆ ਜਿਹੜਾ ਮੱਧ ਪ੍ਰਦੇਸ਼ ਵਾਲਾ? ਉਹਨੂੰ ਸਿਰਫ ਸਸਪੈਂਡ ਹੀ ਕਿਉਂ ਕੀਤਾ ਵਾ? ਨਾਲੇ ਫਿਰ ਅੱਗੇ ਪਿੱਛੇ ਤਾਂ ਕੋਈ ਪੁੱਛਦਾ ਵੀ ਨਹੀਂ ਨਾ। ਇਹ ਅੱਜ ਖਬਰ ਲੱਗ ਗਈ, ਅੱਜ ਤੋਂ ਦੇਖੋ 5-10 ਮਹੀਨੇ ਬਾਅਦ ਕਿਸੇ ਨੂੰ ਯਾਦ ਹੀ ਨਹੀਂ ਰਹਿਣੀ ਇਹ ਗੱਲ। ਫਿਰ ਉਹਨੂੰ ਦੁਬਾਰਾ ਤੋਂ ਬਹਾਲ ਕਰਦੇ ਆ ਕਿ ਨਹੀਂ ਆਪਾਂ ਨੂੰ ਪਤਾ ਨਹੀਂ ਲੱਗਣਾ ਜੇ ਬਹਾਲ ਕਰਤਾ ਵੀ। ਸੋ ਜਿਹੜੀ ਪੁਲਿਸ ਆ ਨਾ, ਪੁਲਿਸ ਨੂੰ ਪੁਲਿਸ ਵਾਲੇ ਵੀ ਹੋਣ, ਚਾਹੇ ਪੋਲੀਟੀਸ਼ੀਅਨ ਹੋਣ, ਚਾਹੇ ਆਮ ਲੋਕ ਹੋਣ, ਸਾਰਿਆਂ ਨੂੰ ਇੱਕ ਬਰਾਬਰ ਜਿਹੜਾ ਵਾ ਉਹ ਦੇਖਣਾ ਚਾਹੀਦਾ ਵਾ। ਐਂ ਨਹੀਂ ਕਿ ਸਾਡੇ ਬੰਦੇ ਨੂੰ ਸਸਪੈਂਡ ਕਰ ਦਿੰਦੇ ਆ, ਤੁਹਾਡੇ 'ਤੇ ਅਸੀਂ ਪਰਚਾ ਦਰਜ ਕਰ ਦਿੰਦੇ ਆ। ਇਹ ਬਹੁਤ ਮਾੜੀ ਗੱਲ ਆ ਕਿ ਵਿਤਕਰਾ ਕੀਤਾ ਜਾਂਦਾ ਵਾ। ਇਹ ਸੁਧਾਰ ਜਿਹੜਾ ਵਾ ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਆਪਾਂ ਚਾਹੇ ਕਿਸੇ ਵੀ ਕੰਟਰੀ ਦੀ ਗੱਲ ਕਰ ਲਈਏ, ਇਹ ਸੁਧਾਰ ਹਮੇਸ਼ਾ ਹੋਣਾ ਚਾਹੀਦਾ ਵਾ। ਤੁਸੀਂ ਅਮਰੀਕਾ ਦੀ ਪੁਲਿਸ ਦਾ ਦੇਖ ਲਓ, ਮਤਲਬ ਜੇ ਪ੍ਰੋਟੈਸਟ ਨਾ ਹੁੰਦੇ ਨਾ ਉਹ 'ਤੇ ਕੁਛ ਪਰਚਾ ਦਰਜ ਵੀ ਨਹੀਂ ਹੋਣਾ ਸੀਗਾ ਉੱਤੇ। ਅਤੇ ਆਪਾਂ ਜਿਹੜਾ ਵਾ ਕੋਈ ਵੀ ਗੱਲ ਹੋ ਜਾਂਦੀ ਆ, ਆਪਾਂ ਸੜਕਾਂ 'ਤੇ ਤਾਂ ਕੀ ਉਤਰਨਾ ਵਾ, ਆਪਾਂ ਕੁਛ ਬਿਆਨ ਵੀ ਨਹੀਂ ਦਿੰਦੇ ਕਿ ਇਹ ਚੀਜ਼ ਐਂ ਹੋਣੀ ਚਾਹੀਦੀ ਹੈ ਜਾਂ ਫਿਰ ਇਹ ਚੀਜ਼ ਇਸ ਪੱਖ ਤੋਂ ਦੇਖਣੀ ਚਾਹੀਦੀ ਆ। ਮੱਧ ਪ੍ਰਦੇਸ਼ ਦੇ ਵਿੱਚ ਜਿਹੜੀ ਸਿੱਖ ਦੀ ਉਹ ਕੇਸਾਂ ਦੀ ਬੇਅਦਬੀ ਹੋਈ, ਕਿੰਨੇ ਲੋਕਾਂ ਨੇ ਗੱਲਾਂ ਕਰ ਲਈਆਂ। ਅਤੇ ਸਭ ਤੋਂ ਵੱਡੀ ਗੱਲ ਪਤਾ ਕੀ ਆ, ਜਦੋਂ ਵੀ ਕੋਈ ਇਹੋ ਜਿਹੀ ਘਟਨਾ ਹੁੰਦੀ ਆ ਨਾ, ਉਹਨੂੰ ਲੋਕ ਇਸ ਤਰੀਕੇ ਨਾਲ ਪੇਸ਼ ਕਰਦੇ ਆ ਕਿ ਜਿਹੜਾ ਸਿੱਖੀ ਵਾਲਾ ਐਂਗਲ ਆ ਉਹ ਨਾ ਦੇਖਿਆ ਜਾਵੇ। ਦਿੱਲੀ ਦੇ ਵਿੱਚ ਇੱਕ ਦੁਰਘਟਨਾ ਹੋਈ ਸੀ ਪਿੱਛੇ ਜਿਹੇ, ਇਹ ਬੰਦੇ ਨੇ ਕਿਰਪਾਨ ਕੱਢ ਲਈ ਸੀ ਆਪਦੀ, ਫਿਰ ਪੁਲਿਸ ਵਾਲਿਆਂ ਨੇ ਕੁੱਟਿਆ ਵੀ। ਉਸ ਬੰਦੇ ਬਾਰੇ ਇਹ ਕਿਹਾ ਗਿਆ ਕਿ ਇਹ 'ਤੇ ਪਹਿਲਾਂ ਵੀ ਪਰਚੇ ਦਰਜ ਹੁੰਦੇ ਸੀਗੇ, ਇਹ ਗਲਤ ਆ ਬੰਦਾ। ਇਹ ਨਹੀਂ ਕਿਹਾ ਗਿਆ ਕਿ ਸੜਕਾਂ 'ਤੇ ਪਾ ਕੇ ਉਸ ਬੰਦੇ ਨੂੰ ਕੁੱਟਿਆ ਗਿਆ। ਇਹ ਪੱਖ ਜਿਹੜਾ ਵਾ ਉਹ ਉਹਨਾਂ ਨੇ ਲੁਕਾਤਾ, ਇਹ ਪੇਸ਼ ਹੀ ਨਹੀਂ ਕੀਤਾ। ਜਿਹੜੇ ਉਹਦੇ ਮੁਕੱਦਮੇ ਸੀਗੇ ਜਾਂ ਹੋਰ ਗੱਲਾਂ ਸੀਗੀਆਂ ਉਹਨਾਂ ਬਾਰੇ ਬਸ ਜ਼ਿਕਰ ਕਰਤੇ ਗਏ। ਸੋ ਜਿਹੜਾ ਵੀ ਸਿੱਖੀ ਵਾਲਾ ਐਂਗਲ ਹੁੰਦਾ ਨਾ, ਜਦੋਂ ਵੀ ਕੋਈ ਵੀ ਸਿੱਖ ਹੋਵੇ, ਜੇ ਮੰਨ ਲਓ ਕਿ ਕਿਸੇ ਨੇ ਕੋਈ ਗੁਨਾਹ ਵੀ ਕੀਤਾ ਵਾ ਅਤੇ ਉਸ ਬੰਦੇ 'ਤੇ ਜਿਹੜੇ ਕੇਸ ਆ ਉਹਨਾਂ ਦੀ ਬੇਅਦਬੀ ਕੋਈ ਕਰਦਾ ਅਤੇ ਆਪਾਂ ਕਹਿੰਦੇ ਕਿ ਨਹੀਂ ਇਹਨੇ ਤਾਂ ਗਲਤ ਕੰਮ ਕੀਤਾ ਭਾਈ, ਆਪਾਂ ਇਹਦੀ ਗੱਲ ਕਿਉਂ ਕਰੀਏ? ਨਹੀਂ, ਉਦੋਂ ਸਿੱਖੀ ਦੀ ਗੱਲ ਬਣ ਜਾਂਦੀ ਹੈ ਕਿ ਉਹਨਾਂ ਦੀ ਕੇਸਾਂ ਦੀ ਜਿਹੜੀ ਆ ਉਹ ਬੇਅਦਬੀ ਹੋਈ ਆ। ਸੋ ਆਪਾਂ ਖੜੀਏ ਜੀ ਸਾਰੇ ਲੋਕਾਂ ਨਾਲ, ਜਿੱਥੇ ਕਿਤੇ ਵੀ ਕੋਈ ਗੱਲ ਹੁੰਦੀ ਆ, ਕੋਈ ਵੀ ਦੁਰਘਟਨਾ ਹੁੰਦੀ ਆ, ਹਰ ਇੱਕ ਧਰਮ ਦੇ ਬੰਦੇ ਨਾਲ ਆਪਾਂ ਖੜੀਏ, ਮੋਢੇ ਨਾਲ ਮੋਢਾ ਜੋੜ ਕੇ ਖੜੀਏ ਅਤੇ ਉਹਨਾਂ ਨੂੰ ਕਹੀਏ ਕਿ ਭਾਈ ਇਹ ਚੀਜ਼ ਗਲਤ ਹੋਈ, ਇਹ ਹੋਣੀ ਨਹੀਂ ਚਾਹੀਦੀ ਸੀ। ਹੋਪ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਉਹ ਨਹੀਂ ਹੋਣਗੀਆਂ। ਜੇ ਹੁੰਦੀਆਂ ਵਾ ਤਾਂ ਸਸਪੈਂਡ ਕਰਨ ਨਾਲ ਤਾਂ ਕਿਸੇ ਨੂੰ ਕੁਛ ਹੁੰਦਾ ਨਹੀਂ ਗਾ, ਉਹ 'ਤੇ ਕੋਈ ਪਰਚਾ ਦਰਜ ਕਰਕੇ ਜੇਲ੍ਹ 'ਚ ਪਾਉਣਾ ਚਾਹੀਦਾ ਉਸ ਬੰਦੇ ਨੂੰ, ਚਾਹੇ ਉਹ ਪੰਜਾਬ ਦੇ ਵਿੱਚ ਹੋਇਆ ਹੋਵੇ ਜਾਂ ਕਿਤੇ ਵੀ ਹੋਰ ਹੋਇਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।